नमस्कार, हलचल में आपका स्वागत है। सबसे पहले नजर डालते हैं अपने शहर और आसपास की हलचल पर। फिरोजपुर पुलिस ने नाकाबंदी के दौरान 4 लोगों को किया काबू, 3 पिस्तौल, जिंदा कारतूस व 1 कार की बरामद। पीरा की बस्ती पूरन सिंह वाली में दो पक्षों में हुए विवाद के दौरान तेजधार हथियार सहित जमकर चरी ईंट पत्थर, दोनों पक्षों के 5 लोग हुए घायल। अमृतसर की माल मंडी इलाके के गुरु तिंग बहादुर नगर में चोरों ने एक फैक्ट्री को बनाया निशाना। 4,29,000 रुपयों की नकदी व सोने का सामान चोरी कर हुए फरार। और अब हलचल विस्तार से। फिरोजपुर की एसएसपी सुमिया मिश्रा की अगुवाई में बनाई गई टीम द्वारा 4 लोगों को गिरफ्तार किया गया है। इस संबंध में जानकारी देते हुए एसपीडी रणधीर कुमार ने बताया कि फिरोजपुर पुलिस द्वारा बुरे तत्वों के खिलाफ बनाई गई टीम द्वारा नाकाबंदी के दौरान 4 लोगों को गिरफ्तार किया गया, जिनके पास से 3 पिस्तौल, जिंदा कारतूस और 1 I-20 कार भी बरामद की गई है। उन्होंने बताया कि आरोपियों से पूछताछ की जा रही है कि ये लोग कहां से हथियार लेकर आए हैं और इन हथियारों का इस्तेमाल कहां करने जा रहे थे। उन्होंने बताया कि इन पर पहले भी कई मुकदमे दर्ज हैं। फिलहाल आरोपियों से पूछताछ जारी है, जिससे और भी खुलासे होने की संभावना है। फिरोजपुर से हलचल के लिए मनजीत सिंह की रिपोर्ट। मानजोग एसएसपी फिरोजपुर सौम्या मिश्रा जी वालों जड़ी विशेष मुहिम चलाई गई है, जड़े माड़े अंसर है, उस विच डीएसपीडी श्री बलकार जी ते सीए इंचार्ज श्री मोहित जी दी टीम नू एक वड्डी कामयाबी मिली, जद 2 पिस्टल 32 बोर ते 1 पिस्टल जड़ा हैगा बरेटा पिस्टल इटली 9mm दा नाल जिंदा रौंद भी से उहदे नाल जड़े हैगे 4 माड़े अंसर नू गिरफ्तार किया गया, जिन्हां दे नाम है सुखप्रीत, इकबाल, मेवा ते लवप्रीत। इन्हां ते पहले भी वाहवा सैक्शनां विच पहले भी इन्हां ते अडट परचे दर्ज ने। नाल इसी साल एक 88/24 मफू का मुकदमा सीगा 307 या 109 BNSS का, वह भी इन्हें दर्ज सी। तो इसके खिलाफ़ जोड़ा है तलवंडी बाई थाने मुकदमा नंबर 42-25 आर्म्स एक्ट के तहत दर्ज किया गया। हूँ तफ्तीश हो रही है, इन्ह का पुलिस रिमांड लिता गया है। ये जोड़े हथियार है नजायज कितों लेके आए थे, तो हूँ एक कि वारदात को अंजाम देने फिर रहे थे। सर कितों रहने वाले थे? सारे आ जोड़ा हैगा सुखप्रीत जोड़ा हैगा वो रहन वाला हैगा बस्ती माछिया वाला था, जोड़ा इकबाल हैगा वो सत्तू वाला थाना सदर जीरा था, जोड़ा मेवा सिंह है वो मक्खू रोड जीरा थाना सिटी जीरा था, जोड़ा लवप्रीत हैगा वो वासी किशन दी हट्टी वाली गली बस्ती माछिया वाली जीरा रहन वाला है। किस तरह की वारदात को अंजाम देने वाले? ये तो देखो हूँ पुलिस रिमांड लिता गया, हूँ तफ्तीश चल रही है, डूंगाई नाल पूछगिछ की जाऊगी, फिर तुहानू जिहड़ा हैगा असीं दस सकदे। सर इन्हां ते पहला भी मुकदमे दर्ज है? इन्हां ते पहला भी वाहवा मुकदमे दर्ज है। जिहड़ा सुखप्रीत है उसते पहले 6 मुकदमे दर्ज है, NDPS दे भी, खो दे भी ते 307 दे भी। जिहड़ा इकबाल है उसते पहला 2 मुकदमा दर्ज है, NDPS दा ते 307 दा। सर हांजी सर, जिहड़े वैपन हैगे आ इह कित्थों लै के आंदे सीगे और इस वैपनां नाल की वारदात जिहड़ी आ उह होणी सीगी, इसदे बारे पता लगा? ਹਜੇ ਤਫਤੀਸ਼ ਉਹਦੀ ਚੱਲ ਰਹੀ ਹੈ, ਪੁਲਿਸ ਰਿਮਾਂਡ ਲਿੱਤਾ ਗਿਆ, ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਬਟ ਜਿਹੜੇ ਹੈਗੇ ਵਿਪਨ ਹੈ ਉਹ ਨਾਜਾਇਜ਼ ਨੇ, 32 ਬੋਰ ਦੇ 2 ਪਿਸਟਲ ਨੇ ਅਤੇ 1 ਪਿਸਟਲ ਜਿਹੜਾ ਮਾਰਕਾ ਪਿਟੇਰੋ ਬਰੇਟਾ ਇਟਲੀ ਦਾ ਮੇਡ ਇਨ ਲੱਗਦਾ ਹੈ, ਜੋ ਇੰਪੋਰਟਡ ਜਿਹਾ ਲੱਗਦਾ ਹੈ,
ਇਹਦੀ ਪੂਰੀ ਡੂੰਘਾਈ ਨਾਲ ਤਫਤੀਸ਼ ਚੱਲ ਰਹੀ ਹੈ। ਇਹ ਇੰਪੋਰਟੈਂਟ ਵੈਪਨ ਕਿੱਥੋਂ ਲੈ ਕੇ ਆਏ ਸੀ ਅਤੇ ਸਰ ਕਿਹੜੀ ਵਾਰਦਾਤ ਦੇਣਾ? ਇਹਨਾਂ ਦੇ ਮਗਰ ਕੌਣ ਹੈਗਾ ਜੀ? ਇਸ ਦੇ ਬਾਰੇ ਪਤਾ ਲੱਗ ਪਾ ਰਿਹਾ ਹੈਗਾ ਕਿ ਇਹਨਾਂ ਦੇ ਮਗਰ ਕਿੱਦਾਂ ਚੱਲ ਰਿਹਾ ਦਿਮਾਗੀਆਂ ਇਹ ਮੇਨ ਹੈਗੇ ਨੇ। ਹੁਣ ਡੂੰਘਾਈ ਨਾਲ ਪੁੱਛਗਿੱਛ ਚੱਲ ਰਹੀ ਹੈ, ਅਸੀਂ ਆਹ ਵੀ ਪਰਦਾਫਾਸ਼ ਕਰਾਂਗੇ ਕਿ ਇਹ ਇਕੱਲਾ ਗੈਂਗ ਸੀ ਜਾਂ ਇਹਦੇ ਪਿੱਛੇ ਹੋਰ ਵੀ ਕੋਈ ਸਰਗਣਾ ਸੀ ਜਾਂ ਹੋਰ ਵੀ ਕੋਈ ਮਾਸਟਰ ਮਾਈਂਡ ਸੀ ਇਹਦੇ ਪਿੱਛੇ। ਇਹ ਤਫਤੀਸ਼ ਦੌਰਾਨ ਇਹ ਗੱਲ ਸਾਹਮਣੇ ਆਊ। ਸਰ ਵੈਪਨ ਤੋਂ ਬਗੈਰ ਹੋਰ ਵੀ ਕੁਛ ਬਰਾਮਦ ਹੋਇਆ? ਵੈਪਨ ਕੇ ਇਲਾਵਾ ਜਿਹੜਾ ਹੈਗਾ ਇੱਕ ਕਾਰ i20 ਬਰਾਮਦ ਹੋਈ ਹੈ, ਨਾਲ ਜਿੰਦਾ ਰੌਂਦ ਵੀ ਬਰਾਮਦ ਹੋਏ ਨੇ। ਕਿੰਨੇ ਦੋਸ਼ੀ ਫੜੇ ਗਏ? ਟੋਟਲ 4 ਦੋਸ਼ੀ ਫੜੇ। ਜੀਰਾ ਕੀ ਬਸਤੀ ਪੂਰਨ ਸਿੰਘ ਵਾਲੀ ਮੀ ਗਤ ਰਾਤਰੀ ਦੋ ਪਕਸ਼ੋਂ ਮੇਂ ਹੋਏ ਵਿਵਾਦ ਕੇ ਦੌਰਾਨ ਜਮਕਰ ਈਟ ਪੱਥਰ ਚਲੀ, ਜਿਸ ਕਾਰਨ ਦੋਨੋਂ ਪਕਸ਼ੋਂ ਕੇ 5 ਲੋਕ ਘਾਇਲ ਹੋ ਗਏ। ਤੋ ਵਹੀਂ ਸਿਵਲ ਹਸਪਤਾਲ ਜੀਰਾ ਮੇਂ ਉਪਚਾਰ ਅਧੀਨ ਦੋਨੋਂ ਪਕਸ਼ੋਂ ਕੇ ਵਿਅਕਤੀਓ ਨੇ ਬਤਾਇਆ ਕਿ ਉਨਕਾ ਗਤ ਰਾਤਰੀ ਆਪਸ ਮੇਂ ਵਿਵਾਦ ਹੋ ਗਿਆ, ਜਿਸ ਮੇਂ ਤੇਜ਼ਧਾਰ ਹਥਿਆਰੋਂ ਕੇ ਇਲਾਵਾ ਜਮਕਰ ਈਟ ਪੱਥਰ ਵੀ ਚਲੀ, ਜਿਸ ਕਾਰਨ ਦੋਨੋਂ ਪਕਸ਼ੋਂ ਕੇ 5 ਲੋਕ ਘਾਇਲ ਹੋ ਗਏ। ਉਹਨਾਂ ਨੇ ਕਿਹਾ ਕਿ ਇਸ ਲੜਾਈ ਕੇ ਕਾਰਨ ਨਜ਼ਦੀਕ ਬਣੀ ਚਰਚ ਕੇ ਅੰਦਰ ਖੜੀ ਤੂਮ ਮੋਟਰਸਾਈਕਲ ਵੀ ਸ਼ਤੀਗ੍ਰਸਤ ਹੋ ਗਈ। ਇਸਕੇ ਇਲਾਵਾ ਚਰਚ ਕੀ ਇਮਾਰਤ ਕੋ ਵੀ ਨੁਕਸਾਨ ਪਹੁੰਚਾ ਹੈ। ਤੋ ਵਹੀਂ ਚਰਚ ਕੇ ਪਾਦਰੀ ਨੇ ਬਤਾਇਆ ਕਿ ਜਿਸ ਸਮੇਂ ਯੇ ਲੜਾਈ ਹੋਈ ਉਸ ਸਮੇਂ ਚਰਚ ਮੇਂ ਪ੍ਰੇਅਰ ਚੱਲ ਰਹੀ ਥੀ, ਗਨੀਮਤ ਯੇ ਰਹੀ ਕਿ ਕਿਸੀ ਵੀ ਵਿਅਕਤੀ ਕਾ ਜਾਨੀ ਨੁਕਸਾਨ ਹੋਣੇ ਸੇ ਬਚਾਵ ਰਹਾ। ਤੋ ਵਹੀਂ ਘਟਨਾ ਕੀ ਸੂਚਨਾ ਮਿਲਤੇ ਹੀ ਪੁਲਿਸ ਮੌਕੇ ਪਰ ਪਹੁੰਚੀ। ਇਸ ਸੰਬੰਧ ਮੇਂ ਜਾਣਕਾਰੀ ਦਿੱਤੀ ਹੋਈ ਪੁਲਿਸ ਜਾਂਚ ਅਧਿਕਾਰੀ SI ਸੁਖਬੀਰ ਸਿੰਘ ਨੇ ਬਤਾਇਆ ਕਿ ਉਨਕੀ ਔਰ ਸੇ ਇਸ ਮਾਮਲੇ ਕੀ ਬਾਰੀਕੀ ਸੇ ਜਾਂਚ ਕੀ ਜਾ ਰਹੀ ਹੈ, ਜੋ ਵੀ ਆਰੋਪੀ ਪਾਇਆ ਗਿਆ ਉਸਕੇ ਖਿਲਾਫ ਬਣਤੀ ਕਾਰਵਾਈ ਕੀ ਜਾਏਗੀ। ਜੀਰਾ ਸੇ ਹਲਚਲ ਦੀ ਸਤੀਸ਼ ਵਿੱਚ ਕੀ ਰਿਪੋਰਟ? ਅਸੀਂ ਘਰ ਬੈਠੇ ਹੋਏ ਪਰਿਵਾਰ 'ਚ ਰੋਟੀ ਰੋਟੀ ਖਾ ਰਹੇ ਸੀ ਅਤੇ ਰਾਤ ਦਾ ਟਾਈਮ ਸੀ ਅਤੇ ਇਹ 10-15 ਜਣੇ ਆਏ ਜੀ ਅਤੇ ਉਹਨਾਂ ਨੇ ਗੇਟ 'ਚ ਲੱਤਾਂ ਲੁੱਤਾਂ ਮਾਰੀਆਂ ਜੀ ਅਤੇ ਫਿਰ ਮੈਂ ਬਾਹਰ ਨਿਕਲ ਕੇ ਦੇਖ ਲੈਂਦਾ ਮੈਂ ਕੌਣ ਹੈ ਜੀ ਅਤੇ ਇਹਨਾਂ ਨੇ ਮੈਨੂੰ ਫੜ ਲਿਆ ਜੀ। ਇਹ ਮੇਰੇ ਇਹਨਾਂ ਨੇ ਜੀ ਉਹ ਰੋਡ ਜੀ ਹੁੰਦੀ ਆ ਜੀ ਉਹ ਜਿਹੜੀ ਹੁੰਦੀ ਆ ਗਰਾਦੀ ਵਾਲੀ ਉਹ ਹਾਂਜੀ ਉਹ ਤੇਜ਼ ਚਾਰ ਕਾਪੀ ਕੁਪੀ ਉਹ ਜਿਹੜੇ ਹੈਗੇ ਸੀ ਇਹਨਾਂ ਕੋਲ ਅਤੇ ਇਹ ਮੇਰੇ ਮਾਰਨੇ ਉੱਧਰੋਂ ਮੇਰਾ ਚਾਚਾ ਆ ਗਿਆ ਜੀ ਅਤੇ ਉਹ ਚਾਚੇ ਨੇ ਵੀ ਇਹਨਾਂ ਨੇ ਵਾਹਵਾ ਮਾਰੀ ਕਾਪਾ ਕੁਪਾ ਮਾਰਿਆ ਜੀ ਉਹਨਾਂ ਵੀਰ ਕੋਟ ਦਾਖਲ ਆ ਜੀ। ਅਸੀਂ ਮੰਗ ਕਰਦੇ ਹਾਂ ਜੀ ਸਾਨੂੰ ਕੋਈ ਸੁਣਵਾਈ ਬੋਲਦਾ ਜੀ ਬਸਤੀ ਬਾਬਾ ਭੂਮੀ ਚੰਦ ਸਿੰਘ ਵਾਲੇ ਰਾਤ ਮੁੰਡੇ ਦੁੱਧ ਲੈ ਕੇ ਆਉਂਦੇ ਸੀ ਅਤੇ ਉੱਪਰ ਬਲ ਪੈ ਗਏ ਉਹਨਾਂ ਦੇ ਇੱਕਾ ਰੋੜੇ ਚਲਾਏ ਇਹਨਾਂ ਨੇ ਅਤੇ ਅਸੀਂ ਇਨਸਾਫ ਦੀ ਮੰਗ ਕਰਦੇ ਸਾਡੇ ਨਾਲ ਬਹੁਤ ਧੱਕਾ ਕਰਦੇ ਆ। ਕਿੰਨੇ ਜਣੇ ਫੱਟੜ ਹੋਏ ਸੀ? ਅਸੀਂ 3 ਜਣੇ ਫੱਟੜ ਹੋਏ। ਇਹ ਚਰਚ ਦੇ ਵਿੱਚ ਆਪਾਂ ਖੜ੍ਹੇ ਹੋਏ ਹਾਂ, ਜੀਰਾ ਸ਼ਹਿਰ ਆ, ਸੰਤ ਪੂਰਨ ਸਿੰਘ ਵਾਲੀ ਬਸਤੀ ਆ ਜੀ। ਸੋ ਇਸ ਜਗ੍ਹਾ 'ਤੇ ਕੀ ਹੋਇਆ ਕਿ ਰਾਤ ਦੇ ਕਰੀਬ 8 ਵਜੇ ਆਪਣੀ ਗਲੀ ਦੇ ਵਿੱਚ ਦੋ ਧਿਰਾਂ ਦੀ ਲੜਾਈ ਹੋਈ ਹੈ ਜੀ। ਉਹ ਲੜਾਈ ਦੇ ਦੌਰਾਨ ਇੱਟਾਂ ਰੋੜੇ ਚੱਲਣੇ ਸ਼ੁਰੂ ਹੋਏ, ਇੱਟਾਂ ਰੋੜੇ ਚੱਲਦੇ ਚੱਲਦੇ ਉਹਨਾਂ ਨੇ ਇੱਧਰ ਚਰਚ ਵੱਲ ਚਲਾਉਣੇ ਸ਼ੁਰੂ ਕਰ ਦਿੱਤੇ। ਉਹ ਜਿਹੜੇ ਚਰਚ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ, ਉਹਨਾਂ ਨੇ ਸਾਰਾ ਫਿਰ ਸਿੱਧਾ ਫੋਕਸ ਹੀ ਜਿਹੜਾ ਇੱਧਰ ਚਰਚ ਵੱਲ ਨੂੰ ਕਰ ਦਿੱਤਾ। ਮਤਲਬ ਕਿ ਹੋਇਆ ਕੀ ਆ ਕਿ ਉਹਨਾਂ ਦਾ ਜੋ ਇੱਟਾਂ ਰੋੜੇ ਚੱਲਦੇ ਸੀ ਉਹਨਾਂ ਨੂੰ ਇੱਦਾਂ ਲੱਗਾ ਕਿ ਚਰਚ ਦੇ ਵਿੱਚ ਉਹ ਜਿਹੜੇ ਦੂਸਰੇ ਧਰਦੇ ਆ ਉਹ ਚਰਚ ਦੇ ਵਿੱਚ ਆ ਗਏ ਜੀ। ਸੋ ਇਸ ਕਰਕੇ ਉਹਨਾਂ ਨੇ ਸਾਰਾ ਚਰਚ ਦੇ ਵਿੱਚ ਹੀ ਤੋੜ ਫੋੜ ਕਰਨੇ ਸ਼ੁਰੂ ਕਰ ਦਿੱਤੀ। ਸਾਡਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਔਰ 2 ਮੋਟਰਸਾਈਕਲ ਜਿਹੜੇ ਇੱਕ ਚਰਚ ਦੇ ਵਿੱਚ ਪ੍ਰੇਅਰ ਚੱਲ ਰਹੀ ਆ ਲਗਾਤਾਰ 24 ਘੰਟਿਆਂ ਦੀ 21 ਦਿਨ ਦੀ ਅਸੀਂ ਪ੍ਰਾਰਥਨਾ ਸ਼ੁਰੂ ਕੀਤੀ ਹੋਈ ਆ 24 ਘੰਟੇ 2-2 ਘੰਟਿਆਂ ਦੀ ਸਾਰਿਆਂ ਦੀ ਪ੍ਰੇਅਰ ਹੁੰਦੀ ਆ। ਉਹ ਬੱਚੇ ਜਿਹੜੇ ਪ੍ਰੇਅਰ ਕਰਨ ਵਾਸਤੇ ਆਏ ਸੀ ਸਾਡੇ ਸੇਵਾਦਾਰ ਉਹਨਾਂ ਦਾ ਮੋਟਰਸਾਈਕਲ ਵੀ ਗਲੀ ਦੇ ਵਿੱਚ ਖੜਾ ਆਇਆ ਸੀ ਅਤੇ ਉਹਨਾਂ ਨੇ ਉਹ ਵੀ ਕਾਫੀ ਜ਼ਿਆਦਾ ਤੋੜ ਦਿੱਤਾ ਅਤੇ ਜਿਹੜਾ ਸਾਡਾ ਘਰ ਦੇ ਵਿੱਚ ਮੋਟਰਸਾਈਕਲ ਸੀ ਉਹਦਾ ਵੀ ਕਾਫੀ ਇੱਟਾਂ ਰੋੜੇ ਮਾਰ ਕੇ ਜ਼ਿਆਦਾ ਨੁਕਸਾਨ ਕਰ ਦਿੱਤਾ ਔਰ
ਸੱਟ ਜਿਹੜੀ ਆ ਉਹ ਸੱਟ ਜਿਹੜੀ ਮੇਰੇ ਇੱਥੇ ਲੱਤ ਦੇ ਉੱਤੇ ਵੱਜੀ ਹੋਈ ਆ ਜੀ, ਉਦੋਂ ਇੱਟ ਵੱਜੀ ਆ ਮੇਰੇ ਔਰ ਮੇਰੀ ਜਿਹੜੀ ਵਾਈਫ ਆ ਉਹਨਾਂ ਦੇ ਵੀ ਬਾਂਹ ਦੇ ਉੱਤੇ ਵੱਜੀ ਆ, ਔਰ ਹੋਰ ਸਾਡੇ ਕੋਈ ਕਿਸੇ ਦੇ ਸੱਟ ਨਹੀਂ ਕਿ ਅਸੀਂ ਕੋਈ ਇੱਦਾਂ ਨਹੀਂ ਦੱਸਦੇ। ਅਤੇ ਰਾਤ ਸਾਡੇ ਇੱਥੇ ਕਾਫੀ ਲੋਕਾਂ ਨੇ ਦਾਰੂ ਪੀਤੀ ਹੋਈ ਸੀ ਅਤੇ ਸਾਨੂੰ ਇਹਨਾਂ ਨੇ ਕੋਈ ਬੰਦਾ ਜਿਹੜੇ ਜਿਹਨਾਂ ਜਿਹੜੇ ਅਸਲ ਦੇ ਵਿੱਚ ਮੁਲਜ਼ਮ ਸੀ ਉਹ ਸਾਨੂੰ ਨਹੀਂ ਮਿਲੇ ਰਾਤ, ਹੁਣ ਅਸੀਂ ਆਣ ਕੇ ਸਾਰਿਆਂ ਨੂੰ ਪੁੱਛ ਕੇ ਬਰੀਕੀ ਦੇ ਜਾਂਚ ਕਰ ਰਹੇ ਹਾਂ ਅਤੇ ਜੋ ਵੀ अमृतसर के थाना मकबूलपुरा के अधीन आती माल मंडी के इलाके गुरु तीन बहादुर नगर में सुबह लाखों रुपयों की चोरी का मामला सामने आया है, जहां चोरों द्वारा शीशा तोड़कर लाखों रुपयों की चोरी की गई। इस संबंध में जानकारी देते हुए फैक्ट्री मालिक ने बताया कि सुबह एक नौजवान उनके ऑफिस का शीशा तोड़कर अंदर दाखिल हो गया और दफ्तर में पड़े 4,29,000 रुपये का सामान चोरी कर फरार हो गया। वहीं उन्होंने बताया कि उनका मदर डेयरी आइसक्रीम का डिस्ट्रीब्यूटर का काम है। उन्होंने बताया कि चोर द्वारा उनके गोदाम में दाखिल होकर चोरी करने की कोशिश की गई, लेकिन वहां पर केवल आइसक्रीम ही नजर आई, जिसके चलते वे जाते समय गोदाम का दरवाजा खुला छोड़ गया, जिसकी वजह से उनका काफी नुकसान हुआ। तो वहीं ये सारी घटना सीसीटीवी कैमरे में कैद हो गई, उनकी ओर से पुलिस को सूचित कर दिया गया है। तो वहीं थाना मकबूलपुरा के पुलिस कर्मचारी मौके पर पहुंच गए और मामले की जाँच में जुट गए। अमृतसर से हलचल के लिए सुनील खोसला की रिपोर्ट। ਮੇਰਾ ਨਾਮ ਗੋਵਿੰਦ ਹੈ, ਮੇਰਾ ਵੀ ਗੁਰੂ ਤੇਗ ਬਹਾਦਰ ਨਗਰ ਮਾਲ ਮੰਡੀ 'ਚ ਸਾਡਾ ਔਫਿਸ ਹੈ, ਨਾਲ ਉੱਥੇ ਮਦਰ ਡੇਰੀ ਆਈਸਕ੍ਰੀਮ ਦੀ ਡਿਸਟ੍ਰੀਬਿਊਸ਼ਨ ਹੈ। ਅਤੇ ਰਾਤੀ ਕੋਈ 4:15 ਦੇ ਕਰੀਬ ਰਾਤੀ ਚੋਰੀ ਹੋਈ ਹੈ ਸਾਡੇ ਔਫਿਸ 'ਚ, ਜਿਹਦੇ 'ਚ ਕਿ 4,29,000 ਰੁਪਇਆ ਕੈਸ਼ ਹੈ, ਪਲੱਸ ਉੱਧਰੋਂ ਸਟੋਕ ਦਾ ਗੋਡਾਊਨ ਦਾ ਚੋਰੀ ਕਰਨ ਦੀ ਉਹਨੇ ਕੋਸ਼ਿਸ਼ ਕੀਤੀ, ਬਟ ਗੋਡਾਊਨ 'ਚ ਉਹਨੂੰ ਆਈਸਕ੍ਰੀਮ ਦੇ ਇਲਾਵਾ ਕੁਛ ਨਜ਼ਰ ਨਹੀਂ ਆਇਆ ਅਤੇ ਡੋਰ ਖੁੱਲ੍ਹਾ ਛੱਡ ਗਿਆ ਉਹਦਾ, ਉਹਦਾ ਵੀ ਨੁਕਸਾਨ ਹੋਇਆ। ਸੀਸੀਟੀਵੀ 'ਚ ਸਰ ਉਹ ਬਾਹਰੋਂ ਗੇਟ ਟੱਪ ਕੇ ਅੰਦਰ ਆਇਆ, ਇੱਕੋ ਹੀ ਬੰਦਾ ਸਰ, ਇੱਕੋ ਬੰਦਾ ਆਇਆ ਅਤੇ 5-7-10 ਮਿੰਟ ਪਹਿਲੇ ਬਾਹਰ ਫੁੱਲਾ ਫਰਾਲੀ ਕਰਦਾ ਰਿਹਾ ਗੱਡੀਆਂ ਵੱਲ, ਉੱਧਰ ਗੋਡਾਊਨ ਵੱਲ, ਗੋਡਾਊਨ ਵੀ ਖੋਲਿਆ ਉਹਨੇ, ਗੋਡਾਊਨ ਦਾ ਲੋਕ ਵੀ ਛੇੜਿਆ, ਦਰਵਾਜ਼ਾ ਖੋਲਿਆ ਉਹਦੇ 'ਚ ਪਰ ਕੁਛ ਨਜ਼ਰ ਨਹੀਂ ਆਇਆ ਹੋਣਾ। ਉਸ ਤੋਂ ਬਾਅਦ ਉਹਨੇ ਗੋਡਾਊਨ ਦਾ ਬੂਹਾ ਉਸ ਤਰ੍ਹਾਂ ਹੀ ਖੁੱਲ੍ਹਾ ਛੱਡ ਕੇ ਇੱਧਰ ਆ ਗਿਆ, ਉੱਥੋਂ ਦੀ ਸ਼ੀਸ਼ਾ ਤੋੜ ਕੇ ਔਫਿਸ ਦਾ, ਸ਼ੀਸ਼ਾ ਤੋੜ ਕੇ ਅੰਦਰ ਆ ਕੇ ਫਿਰ ਸਾਰੇ ਗੱਲਾਂ ਤੋੜਿਆ, ਕੈਸ਼ ਕਾਊਂਟਰ ਤੋੜ ਕੇ ਅਤੇ ਉਹਦੇ 'ਚੋਂ ਸਾਰਾ ਕੈਸ਼ ਸਾਰਾ ਕੁਛ ਕੱਢ ਕੇ ਲੈ ਗਿਆ। ਸਰ ਕੱਲ੍ਹ ਬੈਂਕ ਬੰਦ ਸੀ, ਨੋਰਮਲ ਹੈ, 2 ਦਿਨ ਫਰਾਈਡੇ ਦੀ ਸੇਲ ਸੀ, ਕਲੈਕਸ਼ਨ ਸੀ ਲੜਕਿਆਂ ਦੀ, ਸੈਟਰਡੇ ਬੈਂਕ ਬੰਦ ਸੀ ਅਤੇ ਉਹ 2 ਦਿਨ ਦੀ ਕਲੈਕਸ਼ਨ ਔਰ ਸੇਲ ਸੀ। ਪੁਲਿਸ ਕੰਪਲੇਂਟ ਕਰਾਤੀ ਸਰ ਹੁਣ ਸਵੇਰੇ? ਨਹੀਂ ਸਰ, ਇਹੋ ਜਿਹਾ ਤਾਂ ਫਿਲਹਾਲ ਕੁਛ ਨਹੀਂ ਹੈ। ਨਹੀਂ ਸਰ, ਵੈਸੇ ਨੋਰਮਲੀ ਜ਼ਿਆਦਾ ਤਾਂ ਕੈਸ਼ ਰੱਖੀ ਦੇ ਨਹੀਂ ਅਸੀਂ ਔਫਿਸ 'ਚ, ਬਟ ਉਹ ਕੱਲ੍ਹ ਬਾਏ ਚਾਂਸ ਹੀ 2 ਦਿਨ ਦੀ ਸੇਲ ਕਰਕੇ ਰਹਿ ਗਿਆ, ਨਹੀਂ ਤਾਂ ਸਾਡੀ ਕੋਸ਼ਿਸ਼ ਇਹ ਹੁੰਦੀ ਕਿ ਡੇਲੀ ਦੇ ਡੇਲੀ ਸ਼ਾਮੀ 3-3:30 ਆਪਾਂ ਜੋ ਕੈਸ਼ ਹੁੰਦਾ ਬੈਂਕ ਭੇਜ ਦਈਦਾ। ਪੁਲਿਸ ਵੱਲੋਂ ਸਰ ਇਹੀ ਡਿਮਾਂਡ ਹੈ ਕਿ ਉਹ ਆਪਣੀ ਕਾਰਵਾਈ ਪੂਰੀ ਸਹੀ ਤਰ੍ਹਾਂ ਕਰਨ ਅਤੇ ਬੰਦਾ ਆਪਾਂ ਬਿਲਕੁਲ ਕਲੀਅਰ ਆ ਰਿਹਾ, ਉਹਦਾ ਫੇਸ ਕੈਮਰੇ ਦੇ ਅਕੋਰਡਿੰਗ 'ਚ ਤੁਸੀਂ ਸੀਸੀਟੀਵੀ ਦੇਖਿਆ, ਫੇਸ ਉਹਦਾ ਕਲੀਅਰ ਆ ਰਿਹਾ, ਉਹਨੂੰ ਫੜਿਆ ਜਾਵੇ। ਉਮਰ ਸਰ ਲੜਕੇ ਦੀ ਹੋਣੀ ਕੋਈ 22-23 ਸਾਲ ਦੀ, ਇਕੱਲਾ ਹੀ ਸੀ ਸਰ ਲੜਕਾ। ਸਰ ਕੁਛ ਹੋ ਵੀ ਸਕਦਾ ਉਹਦੇ 'ਚ, ਹੁਣ ਸਾਨੂੰ ਇਹੀ ਪੜਤਾਲ ਕਰਨੀ ਪਏਗੀ ਕਿਉਂ ਨਾ ਹੋ ਸਕਦਾ, ਇਹ ਪੜਤਾਲ ਪੁਲਿਸ ਸਹੀ ਤਰ੍ਹਾਂ ਕਰੇਗੀ ਅਤੇ ਭਾਵੇਂ ਕੋਈ ਪੇਤੀ ਵੀ ਨਿਕਲੇ ਜਾਂ ਬਾਹਰ ਦਾ ਵੀ ਨਿਕਲੇ, ਪਰ ਪੁਲਿਸ ਨੂੰ ਆਪਣੀ ਪੜਤਾਲ ਸਹੀ ਤਰ੍ਹਾਂ ਕਰਨੀ ਚਾਹੀਦੀ, ਤਾਂ ਹੀ ਪਤਾ ਲੱਗੇਗਾ। ਸਰ ਦੇਖੋ ਕੈਸ਼ ਦਾ ਨੁਕਸਾਨ ਜਿਹੜਾ ਉਹ 4.5 ਲੱਖ ਰੁਪਏ ਦਾ ਕੈਸ਼ ਹੈ ਅਪਰੋਕਸੀਮੇਟ, ਸਟੋਕ ਦਾ ਵੀ ਨੁਕਸਾਨ ਹੋਇਆ ਸਰ 3-4 ਲੱਖ ਰੁਪਏ ਦਾ। ਪ੍ਰਸ਼ਾਸਨ ਕੀ ਆਸ਼ਵਾਸਨ ਦਵਾਇਆ? ਕੋਈ ਆਸ਼ਵਾਸਨ ਨਹੀਂ ਸਰ, ਫਿਲਹਾਲ ਹਜੇ ਤਾਂ ਇਹੀ ਕਹਿ ਰਹੇ ਕਿ ਆਪਾਂ ਪਤਾ ਕਰਦੇ ਹਾਂ, ਤੁਸੀਂ ਜ਼ਿਆਦਾ ਇੱਧਰ ਉੱਧਰ ਖੱਪ ਰੌਲਾ ਨਾ ਪਾਇਓ, ਤਾਂ ਜੋ ਬੰਦੇ ਨੂੰ ਪਤਾ ਨਾ ਲੱਗੇ, ਆਪਾਂ ਬੰਦਾ ਪਛਾਣਨ ਦੀ ਕੋਸ਼ਿਸ਼ ਕਰ ਰਹੇ ਹਾਂ, ਟੀਮ ਲਾਈ ਹੈ, ਸ਼ਾਮ ਤੱਕ ਦੇਖੋ ਕੀ ਰਿਜ਼ਲਟ ਦਿੰਦੇ। ਮੌਕੇ 'ਤੇ ਕੱਲ੍ਹ ਕਿਤੇ ਰਾਤ ਨੂੰ ਦੇ ਸਵੇਰੇ 3:30 ਦੇ ਕਰੀਬ ਚੋਰ ਕੋਈ ਆਇਆ ਇਹਨਾਂ ਦੀ ਕੰਪਨੀ ਦਾ, ਆਉਣ ਕੇ ਤਾਂ ਸ਼ੀਸ਼ਾ ਤੋੜ ਕੇ ਐਂਟਰ ਕਰਕੇ ਅਤੇ 4,29,000 ਰੁਪਈਆ ਇਹਨਾਂ ਦਾ ਕੈਸ਼ ਲੈ ਗਿਆ,
ਅਤੇ ਇੱਕ ਸਟਾਕ ਰੂਮ ਸੀ ਇਹਨਾਂ ਦਾ ਆਈਸਕ੍ਰੀਮ ਮਤਲਬ ਡੇਅਰੀ ਵਾਲਿਆਂ ਦਾ, ਇਹਨਾਂ ਦਾ ਆਪਣਾ ਗੋਦਾਮ ਹੈ ਅਤੇ ਉਹ ਉਹਨਾਂ ਦਾ ਸਟਾਕ ਰੂਮ ਦਾ ਜਿਹੜਾ ਆਪਣਾ ਦਰਵਾਜ਼ਾ ਖੁੱਲ੍ਹਾ ਹੋਣ ਕਾਰਨ ਥੋੜ੍ਹਾ ਨੁਕਸਾਨ ਹੋਇਆ ਵਾ, ਬਾਕੀ ਜਿਹੜੀ ਕਾਰਵਾਈ ਜਿਹੜੀ ਮੁਨਾਸਿਬ ਕਾਰਵਾਈ ਕਰਕੇ ਆਪਾਂ ਪਰਚਾ ਦਰਜ ਕਰਕੇ ਆਪਾਂ ਹਾਂ ਸੀ ਸੀ ਟੀ ਵੀ 'ਚ ਫੋਟੋ ਆਈ ਹੈ ਲੇਕਿਨ ਕਲੀਅਰ ਨਹੀਂ ਫੋਟੋ ਆਈ, ਫਿਰ ਵੀ ਅਸੀਂ ਆਪਾਂ ਉਹਦੇ ਆਪਣੇ ਤੌਰ 'ਤੇ ਭਾਲ ਕਰ ਰਹੇ ਹਾਂ ਅਤੇ ਜੇ ਬੰਦਾ ਟਰੇਸ ਹੋ ਜਾਵੇ ਤਾਂ ਬਹੁਤ ਵਧੀਆ ਹੋ ਜਾਵੇਗਾ ਅਤੇ ਹੋ ਜਾਵੇਗਾ, ਮੈਨੂੰ ਸੰਭਾਵਨਾ ਵਾ ਵੈਸੇ ਬੰਦਾ ਲੱਭ ਜਾਵੇਗਾ। ਸਰ ਲਾਗੇ ਪੁਲਿਸ ਲਾਈਨ ਲਾਗੇ ਡਿਊਟੀ ਸਾਹਿਬ ਦੇ ਦਫ਼ਤਰ ਵੀ ਹੈ, ਰਿਹਾਇਸ਼ੀ ਕਲੋਨੀ ਦੇ ਵਿੱਚ ਇੱਦਾਂ ਦਾ ਕੰਮ ਹੋਣਾ, ਕਿੱਥੇ ਲੋਕ ਸੇਫ ਰਹਿਣਗੇ? ਸੇਫ ਤੁਹਾਨੂੰ ਪਤਾ ਹੀ ਹੈ ਜੀ, ਜਿਹੜਾ ਰਾਤ ਦਾ ਟਾਈਮ ਹੈ ਕਹਿ ਨਹੀਂ ਸਕਦੇ ਇਹਦੇ ਬਾਰੇ ਆਪਾਂ। ਹਾਂ ਟੋਪਸ ਹੈ ਇੱਕ 4 ਗ੍ਰਾਮ ਦੇ ਕਿਸਮ ਦੇ, ਮੈਂ 380 ਲਵਾਂ ਚੋਰੀ ਦੀ ਕਿਹੜਾ ਗੱਲ। ਪਰਿਵਾਰ ਨੂੰ ਕੀ ਆਸ਼ਵਾਸਨ ਦਵਾਇਆ? ਸਵਾਸ਼ਨ ਕਿ ਜੇ ਤਾਂ ਬੰਦਾ ਫੜਿਆ ਗਿਆ ਤਾਂ ਇਹਨਾਂ ਦੇ ਪੈਸੇ ਵਾਪਸ ਮਿਲ ਜਾਣਗੇ, ਬਾਕੀ ਜਿਹੜੀ ਕਾਰਵਾਈ ਬਣਦੀ ਪੁਲਿਸ ਨੇ ਉਹ ਤਾਂ ਕਰਨੀ ਹੈ। ਹੁਸ਼ਿਆਰਪੁਰ ਕੇ ਸ਼ੇਤਰ ਦਸੂਹਾ ਮੀ ਦੇਰ ਰਾਤ ਮੀਟ ਵਿਕਰੇਤਾ ਸ਼ੌਪ ਕੇ ਮਾਲਿਕ ਉੱਪਰ 3 ਲੁਟੇਰੋ ਨੇ ਤੇਜ਼ਧਾਰ ਹਥਿਆਰੋਂ ਸੇ ਹਮਲਾ ਕਰ ਘਾਇਲ ਕਰ ਦਿਆ। ਇਸ ਹਮਲੇ ਮੇਂ ਮੀਟ ਵਿਕਰੇਤਾ ਸਵਾਮੀ ਨਾਥ ਕੀ ਪੇਟ ਮੇਂ ਜ਼ਿਆਦਾ ਗਹਿਰਾ ਜ਼ਖਮ ਹੋਣੇ ਕੇ ਕਾਰਨ ਉਸਕੀ ਆਂਤੇ ਬਾਹਰ ਨਿਕਲ ਆਈ, ਜਿਸੇ ਡਾਕਟਰੋਂ ਨੇ ਜਲੰਧਰ ਕੇ ਇੱਕ ਨਿੱਜੀ ਹਸਪਤਾਲ ਮੇਂ ਰੈਫਰ ਕਰ ਦਿਆ। ਤੋ ਵਹੀਂ ਦੂਸਰੇ ਸਾਥੀ ਸੁਰਿੰਦਰ ਪਾਲ ਕੇ ਸਿਰ ਮੇਂ ਗਹਿਰਾ ਜ਼ਖਮ ਹੋਇਆ, ਜਿਸਕਾ ਦਸੂਹਾ ਕੇ ਸਿਵਲ ਹਸਪਤਾਲ ਮੇਂ ਇਲਾਜ ਚੱਲ ਰਹਾ ਹੈ। ਇਸ ਦੌਰਾਨ ਲੁਟੇਰੇ ਦੋਨੋਂ ਕੋ ਘਾਇਲ ਕਰ ਉਨਕੇ ਪਾਸ ਸੇ ਦੁਕਾਨ ਕੀ ਸੇਲ ਕੇ 1.5 ਲੱਖ ਰੁਪਏ ਵੀ ਲੂਟ ਕਰ ਲੈ ਗਏ। ਤੋ ਵਹੀਂ ਭਾਗਤੇ ਸਮੇਂ ਇੱਕ ਲੁਟੇਰਾ ਲੋਗੋ ਕੇ ਹੱਥੇ ਚੜ ਗਿਆ, ਜਿਸੇ ਦਸੂਹਾ ਪੁਲਿਸ ਕੇ ਹਵਾਲੇ ਕਰ ਦਿਆ ਗਿਆ ਹੈ। ਤੋ ਵਹੀਂ ਪੁਲਿਸ ਦੁਆਰਾ ਪਕੜੇ ਗਏ ਆਰੋਪੀ ਸੇ ਪੁੱਛਤਾਛ ਕਰ ਅਨਿਆ ਲੁਟੇਰੋਂ ਕੀ ਤਲਾਸ਼ ਮੇਂ ਪੁਲਿਸ ਜੁਟ ਗਈ ਹੈ। ਹੁਸ਼ਿਆਰਪੁਰ ਸੇ ਹਲਚਲ ਕੇ ਲਈ ਅੰਕੁਸ਼ ਗੋਇਲ ਕੀ ਰਿਪੋਰਟ। ਭਾਅ ਜੀ ਬਸ ਮੈਂ ਦੁਕਾਨ ਬੰਦ ਕਰਕੇ ਆਪਣਾ ਆ ਰਿਹਾ ਸੀਗਾ, ਠੀਕ ਹੈ ਜੀ। ਮੈਂ ਜਿੱਦਾਂ ਹੀ ਲੈਨ ਕਰੋਸ ਕੀਤੀ, ਨਾਲ ਹੀ 3 ਬੰਦੇ ਮੇਰੇ ਮੂਹਰੇ ਖੜ੍ਹੇ ਹੋ ਗਏ, ਉਦੋਂ ਹੀ ਚੱਕ ਕੇ ਉਹਨੇ ਸਰੀਆ ਡਾਲ ਜੁਸੇ ਮੇਰੇ ਇੱਥੇ ਮਾਰਨਾ ਸ਼ੁਰੂ ਕਰਤਾ ਉਹਨਾਂ ਨੇ। ਜਿੱਦਾਂ ਹੀ ਮੈਂ ਆਪਣਾ ਬਚਾਅ ਲੱਗਾ ਕਰਨ ਵਾਸਤੇ ਇੱਥੇ ਵੀ ਉਹਨਾਂ ਪਤਾ ਕੀ ਚਾਕੂ ਪਾ ਲੈਣਾ ਕਿ ਸੂਹਾ ਜਿਹਾ ਮਾਰਿਆ ਅਤੇ ਭਾਅ ਜੀ ਵੱਡੇ ਨੇ ਵੀ ਮਾਰਿਆ, ਬਸ ਇੱਦਾਂ ਲੁੱਟ ਖੋ ਕੇ ਸਾਨੂੰ ਲੈ ਗਏ। ਤੁਹਾਡੇ ਕੋਲ ਕੀ ਖੋਇਆ ਉਹਨਾਂ ਨੇ? ਬਸ ਮੇਰੇ ਕੋਲ ਕੈਸ਼ ਸੀਗਾ ਆਪਣਾ, ਦੁਕਾਨ ਸਮਾਨ ਬੰਦ ਕਰਕੇ ਆ ਸੀਗਾ। ਕਿੰਨਾ ਕੈਸ਼ ਸੀਗਾ? ਕੈਸ਼ ਭਾਅ ਜੀ ਆਪਣਾ ਕੋਈ ਸੀਗਾ, 1,50,000 ਦੀ ਸਾਰੀ ਕੇਸ਼ ਦੁਕਾਨਦਾਰੀ ਵੀ ਹੈਗੀ। ਅੱਛਾ, ਉਹ ਸਾਨੂੰ ਲੁੱਟ ਮਾਰ ਕੇ ਲੈ ਗਏ ਆ। ਇੱਕ ਉਹਨਾਂ 'ਚ ਬੰਦਾ ਫੜਿਆ ਗਿਆ, ਬਾਕੀ ਉਹੀ ਦੱਸੇਗਾ ਸਾਰੇ ਬੰਦੇ ਕਿੱਥੇ। ਜੀ ਇਹਨਾਂ 2 ਪੇਸ਼ੈਂਟ ਆਏ ਹੁਣ, ਸਵਾਮੀਨਾਥ ਅਤੇ ਸਿਕੰਦਰ। ਇਹਨਾਂ ਨਾਲ ਪੁਲ ਥੱਲੇ ਲੁੱਟ ਖੋ ਹੋਈ ਹੈ। ਸਵਾਮੀਨਾਥ ਦੇ ਕੋਈ ਅਬਡੋਮਨ 'ਤੇ ਸਟੈਬ ਵੂਡ ਹੈਗਾ, ਪੇਸ਼ੈਂਟ ਦੀ ਹਾਲਤ ਥੋੜ੍ਹੀ ਸਿੱਕ ਹੈ, ਇਸ ਕਰਕੇ ਆਪਾਂ ਫਸਟ ਏਡ 'ਤੇ ਐਮਰਜੈਂਸੀ ਕਰਕੇ ਉਹਨਾਂ ਨੂੰ ਰੈਫਰ ਕਰਾਂਗੇ। ਦੂਜੇ ਸਿਕੰਦਰ ਜੀ ਥੋੜ੍ਹੇ ਉਹਨਾਂ ਦੀ ਹਾਲਤ ਸਟੇਬਲ ਹੈ, ਹੈੱਡ 'ਤੇ ਇੰਜਰੀ ਹੈਗੀ ਹੈ, ਲੈਸਰੇਸ਼ਨ ਸੀਗੀ, ਬਟ ਵਾਈਟਲੀ ਸਟੇਬਲ ਨੇ ਅਤੇ ਉਹ ਆਪਾਂ ਇੱਥੇ ਐਡਮਿਟ ਕਰ ਰਹੇ ਹਾਂ ਐਮਰਜੈਂਸੀ ਵੀ ਕਰਾਂਗੇ। ਉਸ ਤੋਂ ਪਹਿਲਾਂ ਸਕਰਾਂ ਤੋਂ ਆਏ ਸੀ ਜਿਹਨਾਂ ਦੇ। ਸ਼ਹੀਦ ਭਗਤ ਸਿੰਘ ਨਗਰ ਕੇ SSP ਡਾਕਟਰ ਮਹਿਤਾਬ ਸਿੰਘ ਕੇ ਦਿਸ਼ਾ ਨਿਰਦੇਸ਼ੋਂ ਕੇ ਅਧੀਨ DSP ਸ਼ਾਮ ਸੁੰਦਰ ਕੀ ਅਗਵਾਈ ਮੇਂ ਆਦੇਸ਼ੋ ਕੀ ਪਾਲਨਾ ਕਰਤੀ ਹੋਏ ਸਬ ਇੰਸਪੈਕਟਰ ਸਤਨਾਮ ਸਿੰਘ ਥਾਨਾ ਸਿਟੀ ਬਲਾਚੌਰ ਔਰ ASI ਨਿਰਮਲ ਸਿੰਘ ਸਹਿਤ ਪੁਲਿਸ ਪਾਰਟੀ ਨੇ ਸ਼੍ਰੀ ਪ੍ਰਾਚੀਨ 11 ਰੁਦਰ ਸ਼ਿਵ ਮੰਦਿਰ ਗੜੀ ਕਾਨੂੰਗੋ ਮੇਂ ਹੋਈ ਚੋਰੀ ਕੀ ਵਾਰਦਾਤ ਕੋ ਅੰਜਾਮ ਦੇਣੇ ਵਾਲੇ ਇੱਕ ਚੋਰ ਕੋ ਕਾਬੂ ਕਰਨੇ ਮੇਂ ਸਫਲਤਾ ਹਾਸਿਲ ਕੀ ਹੈ। ਪੁਲਿਸ ਨੇ ਮੁਸਤੈਦੀ ਕੇ ਸਾਥ ਆਰੋਪੀ ਦੀਪਕ ਕੁਮਾਰ ਉਰਫ ਦੀਪਾ ਉਰਫ ਗੁਨਾ ਵਾਸੀ ਲੰਗਡੋਆ ਕੋ ਕਾਬੂ ਕੀਆ ਹੈ, ਜਿਸੇ ਪੁਲਿਸ ਨੇ ਗ੍ਰਿਫਤਾਰ ਕਰਨੇ ਕੇ ਉਪਰੰਤ ਉਸਕੇ ਪਾਸ ਸੇ ਚੋਰੀ ਕੀ 1500 ਰੁਪਏ ਇੱਕ ਮੋਟਰਸਾਈਕਲ ਬਰਾਮਦ ਕੀਆ। ਵਹੀਂ ਇੰਸਪੈਕਟਰ ਨਾਮ ਸਿੰਘ ਕੇ ਮੁਤਾਬਿਕ ਉਕਤ ਆਰੋਪੀ ਪਰ ਪਹਿਲੇ ਵੀ ਅਲੱਗ ਅਲੱਗ ਥਾਨੋਂ ਮੇਂ 12 ਮਾਮਲੇ ਦਰਜ ਹੈ। ਸਾਡੇ ਜ਼ਿਲ੍ਹਾ ਮੁਖੀ ਮਾਨਯੋਗ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਹਰ ਰੋਜ਼ ਸਾਡੇ ਡਿਸਟ੍ਰਿਕਟ ਦੇ ਵਿੱਚ ਮਾੜੇ ਅੰਸਰਾਂ ਦੀ ਭਾਲ ਲਈ ਅਤੇ ਇਹਨਾਂ 'ਤੇ ਨਿਗਾਹ ਬਣਾਈ ਰੱਖਣ ਲਈ ਜਿਹੜਾ ਉਹ ਨਾਕਾਬੰਦੀ ਅਤੇ ਪੈਟਰੋਲਿੰਗ ਕਰਵਾਈ ਜਾਂਦੀ ਆ।
ਅਤੇ ਜਿਸ ਦੇ ਦੌਰਾਨ ਸਾਡੇ ਕੱਲ੍ਹ ਏਐਸ ਆਈ ਨਿਰਮਲ ਸਿੰਘ ਨਿਰਮਲ ਕੁਮਾਰ ਥਾਣਾ ਤੋਂ ਪੁਲਿਸ ਪਾਰਟੀ ਸਮੇਤ ਆਪਣੇ ਭੁਲੇਖਾ ਚੌਂਕ ਸਾਈਡ ਨਾਕਾਬੰਦੀ ਅਤੇ ਪੈਟਰੋਲਿੰਗ 'ਤੇ ਮੌਜੂਦ ਸੀ, ਜਿੱਥੇ ਇਹਨਾਂ ਨੂੰ ਆਪਣੇ ਸ਼ਿਵ ਮੰਦਿਰ ਗੜ੍ਹੀ ਕਾਨੂੰਗੋ ਦੇ ਪ੍ਰਧਾਨ ਮਿਲੇ, ਇਹਨਾਂ ਨੂੰ ਆਪਣੇ ਨਰੇਸ਼ ਕੁਮਾਰ ਜੀ, ਜਿਨ੍ਹਾਂ ਨੇ ਮਿਲ ਕੇ ਆਪਣੇ ਕੋਲ ਮਿਤੀ 9/10/7/24 ਦੀ ਰਾਤ ਨੂੰ ਉਹਨਾਂ ਦੇ ਸ਼ਿਵ ਮੰਦਿਰ ਵਿੱਚ ਹੋਈ ਚੋਰੀ ਦੀ ਘਟਨਾ ਬਾਰੇ ਜਾਣਕਾਰੀ ਦਿੱਤੀ, ਅਤੇ ਜਿਸ ਦੇ ਸੰਬੰਧ ਵਿੱਚ ਉਹਨਾਂ ਨੇ ਕੋਈ ਫੁਟੇਜ ਜਿਹੜੀ ਆ ਉਸ ਰਾਤ ਨੂੰ ਵਾਰਦਾਤ ਦੀ ਰਿਲੀਜ਼ ਹੋਈ ਸੀ ਜਾਂ ਤਿਆਰ ਹੋਈ ਸੀ, ਉਸ ਵਿੱਚ ਜਿਹੜਾ ਬੰਦਾ ਸ਼ਨਾਖਤ ਹੋਣ ਤੋਂ ਬਾਅਦ ਉਸ ਬਾਰੇ ਸੂਚਨਾ ਦਿੱਤੀ ਆ ਕਿ ਇਹ ਬੰਦਾ ਜਿਹੜਾ ਆ ਸ਼ਨਾਖਤ ਸਰਟੀਫਾਈਡ ਅਸੀਂ ਕਰ ਲਿਆ ਆ ਕਿ ਇਹ ਬੰਦਾ ਦਾ ਨਾਂ ਹੈਗਾ ਦੀਪਕ ਕੁਮਾਰ ਉਰਫ ਦੀਪਾ ਉਰਫ ਨੋਨਾ ਘੋਨਾ, ਪੁੱਤਰ ਰਾਮ ਅਵਤਾਰ ਵਾਸੀ ਲਗੜੋਆ ਦਾ ਰਹਿਣ ਵਾਲਾ ਹੈ। ਇਹ ਸਰਟੀਫਾਈਡ ਹੋਇਆ ਸੀ ਅਤੇ ਜਿਹੜਾ ਕਿ ਲਗੜੋਆ ਦੇ ਤੋਂ ਹੁਣ ਇਸ ਵੇਲੇ ਬਲਾਚੌਰ ਦੇ ਏਰੀਏ ਵਿੱਚ ਘੁੰਮ ਫਿਰ ਰਿਹਾ ਆ, ਅਤੇ ਇਹਦੇ ਕੋਲ ਹੁਣ ਇਸ ਵੇਲੇ ਅਪਾਚੀ ਜਿਹੜਾ ਆ ਉਹ ਮੋਟਰਸਾਈਕਲ ਹੈ ਨਵਾਂ ਵਿਦਆਊਟ ਨੰਬਰ ਲੈ ਕੇ ਘੁੰਮ ਫਿਰ ਰਿਹਾ। ਜੇ ਇਹਨੂੰ ਇੱਥੇ ਨਿਗਾਹ ਵਧਾਈ ਜਾਵੇ ਜਾਂ ਇਹਦੀ ਸਭ ਚੌਕਸੀ ਨਾਲ ਇਹਦੇ ਪਿੱਛਾ ਕੀਤਾ ਜਾਵੇ ਤਾਂ ਕਾਬੂ ਆ ਸਕਦਾ। ਅਤੇ ਜਿਸ ਦੇ ਸੰਬੰਧ ਵਿੱਚ ਉਹ ਵਾਰਦਾਤ ਜਿਹੜੀ ਹੋਈ ਸੀ ਇਹਨਾਂ ਦੀ ਚੋਰੀ ਦੀ ਘਟਨਾ ਬਾਰੇ ਵੀ ਜੋ ਬਿਆਨ ਦਰਜ ਕਰਾਏ, ਜਿਸ ਦੇ ਆਧਾਰ ਦੇ ਉੱਤੇ ਅਸੀਂ ਐੱਫ ਆਈ ਆਰ ਨੰਬਰ 45/27/7/24 ਜਿਹੜੀ ਆ ਉਹ ਅੰਡਰ ਸੈਕਸ਼ਨ 305/331/4 ਅਤੇ 317 ਦੇ ਤਹਿਤ ਦਰਜ ਰਜਿਸਟਰ ਕੀਤੀ ਅਤੇ ਇਹਦੀ ਤੁਰੰਤ ਨਾਕਾਬੰਦੀ ਕਰਕੇ ਉੱਥੇ ਇਸ ਨੂੰ ਇਸ ਨਿਰਮਲ ਕੁਮਾਰ ਦੀ ਪੁਲਿਸ ਪਾਰਟੀ ਵੱਲੋਂ ਕਾਬੂ ਕਰਕੇ ਉਹ ਤੋਂ ਸਮੇਤ ਅਪਾਚੀ ਮੋਟਰਸਾਈਕਲ ਜਿਹੜਾ ਇਹਨੂੰ ਕਾਬੂ ਕੀਤਾ। ਇਸਦੀ ਅਸੀਂ ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿਹੜੀ ਆ ਦੌਰਾਨੀ ਇਨਵੈਸਟੀਗੇਸ਼ਨ ਅਸੀਂ ਸਾਰੇ ਡਿਸਟ੍ਰਿਕਟ ਤੋਂ ਅਤੇ ਹੋਰ ਇਹਦੀ ਜਾਣਕਾਰੀ ਲਈ ਹੈ, ਜਿਸ ਦੇ ਖਿਲਾਫ਼ ਕੁੱਲ 12 ਮੁਕੱਦਮੇ ਹੋਰ ਇਸੇ ਤਰ੍ਹਾਂ ਹੀ ਸਨੈਚਿੰਗ ਦੇ, ਐਨ ਡੀ ਦੇ ਔਰ ਚੋਰੀਆਂ ਦੀਆਂ ਵਾਰਦਾਤਾਂ ਦੇ ਉਹ ਦਰਜ ਨੇ। ਸਰ ਇਹ ਜਿਹੜਾ ਬੰਦਾ ਹੈਗਾ ਪਹਿਲਾਂ ਵੀ ਜਿਹਦੇ ਪਿੱਛੇ ਚੋਰੀਆਂ ਹੋਈਆਂ ਨੇ ਬਲਾਚੌਰ ਆਲੇ ਦੁਆਲੇ ਦੇ ਵਿੱਚ, ਉਹਨਾਂ ਵਿੱਚ ਵੀ ਇਹ ਸ਼ੰਕਿਤ ਹੈਗਾ ਜੀ ਬੰਦਾ? ਦੇਖੋ ਜੀ ਇਹ ਤਾਂ ਹੁਣ ਹੋਰ ਪੁੱਛਗਿੱਛ ਕਰ ਰਹੇ ਹਾਂ, ਜਿਹਦਾ ਅਸੀਂ ਪੇਸ਼ ਕਰਕੇ ਇਹਨੂੰ ਅਸੀਂ ਰਿਮਾਂਡ ਲਿਆ ਆ, ਅਤੇ ਰਿਮਾਂਡ ਦੇ ਦੌਰਾਨ ਹੋਰ ਵੀ ਜੋ ਤੱਥ ਸਾਹਮਣੇ ਆਉਣਗੇ ਉਹ ਅਸੀਂ ਸਭਾ ਮਿਸਲ 'ਤੇ ਜ਼ਰੂਰ ਲੈ ਕੇ ਆਵਾਂਗੇ। ਗਤ ਰਾਤਰੀ ਲਗਭਗ 30 ਲੋਕੋ ਕੇ ਸਮੂਹ ਨੇ ਰਾਜਪੁਰਾ ਕੇ ਸਰਕਾਰੀ ਈਪੀ ਜਨ ਅਸਪਤਾਲ ਕੇ ਅੰਦਰ ਜਾਕਰ ਡਿਊਟੀ ਪਰ ਤੈਨਾਤ ਡਾਕਟਰ ਸੁਖਮਨਪ੍ਰੀਤ ਸਿੰਘ ਔਰ ਉਨਕੇ ਸਹਾਇਕ ਕੇ ਸਾਥ ਮਾਰਪੀਟ ਕੀ। ਇਸ ਹਮਲੇ ਮੇਂ ਡਾਕਟਰ ਔਰ ਉਨਕਾ ਸਹਾਇਕ ਘਾਇਲ ਹੋ ਗਏ ਤੋ ਵਹੀ ਘਟਨਾ ਕਾ ਕਾਰਨ 15 ਵਰਸ਼ੀ ਇੱਕ ਬੱਚੇ ਕੀ ਮੌਤ ਬਤਾਈ ਜਾ ਰਹੀ ਹੈ। ਵਹੀ ਬੱਚੇ ਕੀ ਲਾਸ਼ ਕੇ ਸੰਬੰਧ ਮੇਂ ਪੁਲਿਸ ਕੋ ਸੂਚਨਾ ਦੇਣੇ ਕੇ ਬਾਅਦ ਲੋਕੋ ਕਾ ਗੁੱਸਾ ਭੜਕ ਗਿਆ ਔਰ ਉਹਨੇ ਹਸਪਤਾਲ ਮੇਂ ਹੰਗਾਮਾ ਕਰ ਦਿਆ ਤੋ ਵਹੀ ਘਟਨਾ ਕੀ ਸੂਚਨਾ ਮਿਲਤੇ ਹੀ ਪੁਲਿਸ ਮੌਕੇ ਪਰ ਪਹੁੰਚੀ ਔਰ ਮਾਮਲੇ ਕੀ ਜਾਂਚ ਸ਼ੁਰੂ ਕਰ ਦੀ। ਇਸ ਘਟਨਾ ਸੇ ਨਾਰਾਜ਼ ਹੋਕਰ ਹਸਪਤਾਲ ਕੇ ਡਾਕਟਰੋਂ ਨੇ ਓ ਪੀ ਡੀ ਬੰਦ ਕਰ ਦੀ। ਉਹਨੇ ਪੁਲਿਸ ਸੇ ਤੁਰੰਤ ਐੱਫ ਆਈ ਆਰ ਦਰਜ ਕਰਨੇ ਔਰ ਆਰੋਪੀਓਂ ਕੋ ਗ੍ਰਿਫਤਾਰ ਕਰਨੇ ਕੀ ਮਾਂਗ ਕੀ ਹੈ। ਵਹੀ ਡਾਕਟਰੋਂ ਕਾ ਕਹਿਣਾ ਹੈ ਕਿ ਹਸਪਤਾਲ ਮੇਂ ਇਸ ਤਰ੍ਹਾਂ ਕੀ ਹਿੰਸਾ ਅਸਵੀਕਾਰੀ ਹੈ ਔਰ ਇਸੇ ਉਸਕੀ ਔਰ ਅਨਯ ਕਰਮਚਾਰੀਓਂ ਕੀ ਸੁਰੱਖਿਆ ਪਰ ਖਤਰਾ ਮੰਡਰਾ ਰਹਾ ਹੈ। ਡਾਕਟਰੋਂ ਨੇ ਪੁਲਿਸ ਪ੍ਰਸ਼ਾਸਨ ਸੇ ਇਹ ਸੁਨਿਸ਼ਚਿਤ ਕਰਨੇ ਕਾ ਅਨੁਰੋਧ ਕੀਆ ਹੈ ਕਿ ਐਸੀ ਘਟਨਾਏ ਦੁਬਾਰਾ ਨਾ ਹੋ। ਕੱਲ੍ਹ 8:15 ਵਜੇ ਕੋਈ ਬਰੋਡ ਡੈਡ ਲੈ ਕੇ ਆਇਆ ਸੀ ਪੇਸ਼ੈਂਟ ਨੂੰ, 15 ਸਾਲ ਦਾ ਬੱਚਾ ਸੀਗਾ ਉਹ, ਕਿਨਾਂ ਉਹਦੇ ਫੈਮਿਲੀ ਮੈਂਬਰ ਨਹੀਂ ਸੀ, ਵੈਸੇ ਕੋਈ ਲਿਆਇਆ ਸੀ। ਡਾਕਟਰ ਨੇ ਕਿਹਾ ਕਿ ਅਨਨੈਚੁਰਲ ਡੈਥ ਲੱਗਦੀ ਹੈ, ਇਹਦੀ ਬੋਡੀ ਰਖਾਉਣੀ ਪੈਣੀ ਆ, ਅਤੇ ਉਹ ਦਬਦਾ ਫਿਰ ਦੌੜ ਗਏ ਲੈ ਗਏ ਵਾਪਸ ਲੈ ਗਏ। ਉਸ ਤੋਂ ਬਾਅਦ 9:30 ਵਜੇ ਦੁਬਾਰਾ ਆਏ ਉਹ,
ਕਹਿੰਦੇ ਬੋਡੀ ਰਖਵਾਉਣੀ ਹੈ। ਡਾਕਟਰ ਨੇ ਕਿਹਾ ਕਿ ਅਸੀਂ ਪੁਲਿਸ ਇਨਫੋਰਮ ਕਰ ਦਿੱਤਾ ਅਤੇ ਬੋਡੀ ਰਖਵਾ ਦਿੰਦੇ ਤੁਹਾਡੀ। ਜਦੋਂ ਪੁਲਿਸ ਇਨਫੋਰਮ ਉਹਨਾਂ ਨੇ ਡਾਕਟਰ ਨੇ ਕਿਹਾ ਅਤੇ ਡਾਕਟਰ ਨਾਲ ਹੱਥਾਪਾਈ ਕਰਨ ਲੱਗ ਗਏ। ਫਿਰ ਕਿੰਨਾ 15-20 ਬੰਦੇ ਇਕੱਠੇ ਹੋ ਕੇ ਆ ਗਏ, ਇਹਨਾਂ ਨੇ ਹੱਥਾਪਾਈ ਕੀਤੀ। ਡਾਕਟਰ ਸਾਹਿਬ ਨੇ ਬੜੀ ਮੁਸ਼ਕਿਲ ਨਾਲ ਆਪਣੀ ਜਾਨ ਬਚਾਈ, ਐਮਰਜੈਂਸੀ ਬੰਦ ਕਰ ਦਿੱਤੀ, ਦਰਵਾਜ਼ਾ ਲਾ ਕੇ ਜਾਨ ਬਚਾਈ। ਫਿਰ ਪੁਲਿਸ ਇਨਫੋਰਮ ਕਰ ਦਿੱਤੇ, ਪੁਲਿਸ ਵਾਲੇ ਆ ਗਏ, ਉਹ ਦੌੜ ਗਏ ਬੰਦੇ ਬੋਡੀ ਨੂੰ ਵੀ ਨਾਲ ਹੀ ਲੈ ਗਏ। ਅਤੇ ਡਾਕਟਰ ਸਾਹਿਬ ਨੇ ਕਿੰਨਾ ਪੁਲਿਸ ਇਨਫੋਰਮ ਤਾਂ ਕਰ ਦਿੱਤਾ ਸੀ, ਐਸ ਐਚ ਓ ਨੂੰ ਲੈਟਰ ਵੀ ਦੇ ਦਿੱਤਾ, ਲੇਕਿਨ ਹਜੇ ਤੱਕ ਕੋਈ ਐਕਸ਼ਨ ਨਹੀਂ ਹੋਇਆ। ਉਹਨੇ ਆਪਣੀ ਯੂਨੀਅਨ PCM ਯੂਨੀਅਨ ਨੇ ਸਟ੍ਰਾਈਕ ਕਰ ਦਿੱਤੀ, ਜਦ ਤੱਕ SIR ਨਹੀਂ ਹੁੰਦੀ ਕੋਈ ਐਕਸ਼ਨ ਨਹੀਂ ਹੁੰਦਾ ਉਹਨਾਂ 'ਤੇ, ਅਸੀਂ ਕੰਟੀਨਿਊ OPD ਬੰਦ ਰੱਖਾਂਗੇ। ਲੇਕਿਨ ਐਮਰਜੈਂਸੀ ਡਾਇਲਿਸਿਸ ਕੋਈ ਸੀਰੀਅਸ ਪੇਸ਼ੈਂਟ ਆ ਉਹਦੇ ਸਰਵਿਸ ਕੰਟੀਨਿਊ ਰਹੂਗੀ। ਸਰ ਕਿੱਥੇ ਦੇ ਸੀਗੇ ਬੰਦੇ, ਕੁਛ ਜਾਣਕਾਰੀ? ਇਹ ਡਾਕਟਰ ਨੂੰ ਪਤਾ ਹੈ ਕਿ ਡਾਕਟਰ ਦਾ ਡਾਕਟਰ ਕਿਹੜੇ? ਦਮਨਹੇੜੀ ਕੋਈ ਪਿੰਡ ਆ ਉੱਥੇ ਦੇ ਸੀਗੇ। ਤੁਹਾਨੂੰ ਕਿਵੇਂ ਲੱਗਦਾ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਜੀ? ਦੇਖੋ ਹਜੇ ਤੱਕ ਤਾਂ ਕੋਈ ਸਾਨੂੰ ਪੋਜ਼ੀਟਿਵ ਮਿਲਿਆ ਨਹੀਂ, ਕੋਈ ਮਿਲਿਆ ਨਹੀਂ। ਅਸੀਂ ਤਾਂ ਇਹ ਕਿਹਾ FIR ਦੀ ਕਾਪੀ ਦਿਓ, ਹਾਲੇ ਤੱਕ ਕੋਈ ਸਾਨੂੰ ਕੋਈ ਪੋਜ਼ੀਟਿਵ ਨਹੀਂ ਮਿਲਿਆ। ਜੇਕਰ ਅੱਜ ਤੁਹਾਡੀ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਤੁਹਾਡਾ ਅਗਲਾ ਜਾਂ ਯੂਨੀਅਨ ਦਾ ਕੀ ਕਦਮ ਹੋਊਗਾ? ਇਹ ਫਿਰ ਯੂਨੀਅਨ ਡਿਸਾਈਡ ਕਰੂੰਗੀ, ਮੈਂ ਯੂਨੀਅਨ ਦੇ ਪ੍ਰੈਜੀਡੈਂਟ ਸਾਹਿਬ ਬੈਠੇ ਹੋਏ ਆ। ਕਰ ਰਹੇ ਹਾਂ ਜੀ, ਕੰਪਲੇਂਟ ਆ ਗਈ ਆ, ਫੁਟੇਜ ਦੇਖਦੇ ਹਾਂ, ਚੈੱਕ ਕਰ ਰਹੇ ਹਾਂ, ਵੈਰੀਫਾਈ ਕਰਕੇ ਜੋ ਬਣਦੀ ਕਾਰਵਾਈ ਕਰਦੇ। ਦੋਸ਼ੀਆਂ ਦਾ ਪਤਾ ਲੱਗਿਆ ਜੀ ਕੁਛ? ਕਰ ਰਹੇ ਹਾਂ ਜੀ ਪਤਾ, ਹਜੇ ਪੂਰਾ ਨਾਂ ਨਹੀਂ ਪਤਾ, ਦੇਖਦੇ ਹਾਂ ਫੁਟੇਜ ਦੇਖ ਰਹੇ ਹਾਂ। ਕਿੰਨੇ ਕੁ ਬੰਦੇ ਸੀ ਜਾਂ ਕਿੰਨੇ ਕੁ ਜ਼ਖਮੀ ਹੋਏ ਨੇ ਜਿਹਨਾਂ ਨਾਲ ਲੜਾਈ ਹੋਈ ਆ ਡਾਕਟਰ ਸਾਹਿਬ? ਡਾਕਟਰ ਸਾਹਿਬ ਨੇ ਇਹਨਾਂ ਦੇ ਲੱਗੀਆਂ ਸੱਟਾਂ। ICAI की जालंधर ब्रांच ने एक निजी होटल में यूनियन बजट पर सेमिनार का आयोजन किया, जिसमें सरकार की ओर से पेश किए गए बजट से करदाताओं और प्रोफेशनल्स पर पड़ने वाले असर के बारे में विशेषज्ञों ने विस्तार से चर्चा की। यह सेमिनार ब्रांच की चेयरपर्सन CA रितु शर्मा की अध्यक्षता में आयोजित हुआ। इस अवसर पर दैनिक सवेरा के मुख्य संपादक शीतल विज ने बतौर मुख्य अतिथि शिरकत कर दीप प्रज्वलित कर इस सेमिनार की शुरुआत की। तो वहीं सेमिनार में देश के जाने माने वक्ता CA गिरीश आहूजा बतौर गेस्ट स्पीकर शामिल हुए, जबकि GST कमिश्नर CA कुमार गौरव धवन, ICAI के वाइस प्रेसिडेंट CA चरणजीत सिंह नंदा, CA संजय अग्रवाल भी विशेष रूप से उपस्थित हुए। वहीं सेमिनार के अंत में ब्रांच की ओर से आए हुए मुख्य मेहमानों को और नए CA को स्मृति चिन्ह देकर सम्मानित किया गया। इस अवसर पर CA इंद्रजीत अभिलाषी, CA SS कालड़ा, CA अश्विनी जिंदल, CA MK जैन, CA संदीप विज, CA अशोक सरीन, CA भीराम बहरी, CA मृदुल मोगला, CA शशि भूषण, CA नव्या मल्होत्रा भी उपस्थित रही। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਸੁਦੇਸ਼ ਭਗਤ ਕੀ ਰਿਪੋਰਟ। ਫਾਈਨਾਂਸ ਮਿਨਿਸਟਰੀ ਵੋ ਇੱਕ ਨਾਰੀ ਸਭ ਕੇ ਬਾਰੇ
तो उसके लिए कुछ हमने आज ऑर्गेनाइज किया है यूनियन बजट का सेमिनार। सबकी एक बजट सबकी एक बकेट लिस्ट होती है। मेरी बकेट लिस्ट थी कि मैं गिरीश ऊर्जा जी का जिनको हम मैंने 2001 से पढ़ना शुरू किया था उनका सेमिनार करवाऊं अपने टेन्योर में। मेरी तो ये पूरी हो गई। बजट पर पहली बात दिमाग में वो बजट का सेमिनार होता है ना हमेशा। सो आई वेलकम आवर चीफ गेस्ट कुमार सी ए कुमार गौरव जी जिन्होंने हमारे शॉर्ट नोटिस पर हमारा ये इन्विटेशन एक्सेप्ट किया। सर आई वेलकम यू। अवर ऑनरेबल वाइस प्रेसिडेंट सर नंदा जी। अवर सी सी मेंबर संजय अग्रवाल जी। आई वेलकम यू ऑल। मुझे पता है आज का दिन हमें गुरु जी को सुनना है और इसी इस शॉर्ट नोटिस पर शॉर्ट वेलकम पर मैं सबको वेलकम करती हूँ। एंड योर इन्फॉर्मेशन आई एम द हेड ऑफ द कमिटी विच इज हैंडलिंग द सी ए इन पब्लिक सर्विसेज सो विल बी सर्विंग योर माय गुरु माय मेंटर डॉक्टर गिरीश आहूजा चेयरपर्सन ऑफ द जलंधर ब्रांच ऋतु जी। एंड जैसे शॉर्ट उन्होंने कहा तो मैं भी शॉर्ट बाकी सब आप लोग एक्चुअली वी ऑल आर हियर टू लिसन डॉक्टर गिरीश आहूजा। मैं तो स्टपनी का काम करता हूँ जहाँ आगे पीछे हो जाए कहीं बाद उल्टा हो गया गुरु जी हमसे पहले पहुँच गए। To understand and take forward the continuing professional education, the chief guest of the day, CA Kumar Gaurav Dhawan ji, Commissioner GST, a very old friend we used to meet when he was in Chandigarh at PGI, a person past excellence, ex-guru, my guru, Shri Girish Ahuja ji, my very esteemed colleague in the council, Sanjay Agarwal ji, chairperson, Madam Ritu Sharma ji, and a person I would like to acknowledge, Mr. Indrajit Avalashi. I am here only because of him. I was destined to go to some other place, but his perseverance, his follow was so severe that I had to come. And I want to tell you from Ludhiana to Jalandhar, when I came, he gave so many calls to ascertain where I am. So professions move because of people like him who are much interested to ensure that showcasing of the profession is made at the highest level. The past chairman, Shri Shashi Bhushan, Abhishek Manchal ji, Rishabh Agarwal ji, Sumit Bhatta ji, Paramjot ji, Mr. Rajiv Bansal, past NIRC secretary, Mr. Deepak Gar, who's past chairman, regional council, ISRO Raji, my elder brother, Mr. Bharat Magu, who's a co-opted member of Digital Accounting Actions Board, Sumit Garg ji, Sangam Agarwal ji, Nitin Kamar ji, three past chairmans, I can see Ashwini Randev ji, R.S. Karra ji, Ashwini Jindal ji, and all seniors, ladies and gentlemen. I am truly honored to be amongst you. The secretary has asked me to speak on the impact of the budget on capital market. But before that, it is customary when a vice president speaks, he speaks something about the profession. So I like to enlighten a very interesting thing about our profession. Our profession now is marching a great journey ahead. We have done so many things for the first time. 28th March 2020, when COVID had barely set in, we came out with guidance on remote auditing work from home.
We are a constant member of IFAC, International Federation of Accountants, और सिर्फ हिंदुस्तान के इंस्टीट्यूट, वो इंस्टीट्यूट थी जिसने गाइडेंस दी रिमोट ऑडिट पे, पूरा वर्ल्ड इस बात को एक्नॉलेज करता है. Moment of great pride for me to be sharing this space with the stalwarts of the profession. I know you have come to listen to Girish Ojaji, so I won't take much of your time, but a couple of minutes just to tell you about my relationship with Dr. Ahuja ji and Charanjit Singh Nanda ji. I come from a small town, Ropat. Those of you who belong to this guy would know. I studied till 10th at Ropat only, but after that I went to Chandigarh. Somebody told that for commerce, X school is the best. So I took admission there, topped in the tri-city. Then somebody told that you have scored good marks, so now you go to Sri Ram College of Commerce. So I applied. I didn't know anything about Delhi, what to think of SRCC. I think I was 29th overall in that list out of 360 odd students. So that time, and even now, of course, sir has moved on from SRCC. It was famous that the number of students outside his class used to be much more than what used to be inside the class. So we call him text guru. I think he is not only text guru, he is guru. Most of the chartered accountants, SRCC produces the best chartered accountants in the country, so I can very well assume that most of the chartered accountants, including at least one of the finance ministers of this country, has been taught by sir. So thank you so much, sir, for giving this opportunity to sit beside you. As regards our Honorable Vice President, who is going to be the President next year, he said that he has a long association with me, mentioning about PGI. Way back in 1998, I think, if I remember correctly, CA Arjun Tyagi, I think he was the chairperson of the NIRC that time. Dushyant Tyagi, sorry. Arjun Tyagi probably is his son. So Dushyant Tyagi was, CA Dushyant Tyagi ji was the chairperson of NIRC. And that foundation examination of 1998 probably had seen for the first time, probably because I'm not so sure, that somebody outside of Delhi had secured some rank, some top rank. So I had stood second in North India and eighth in the foundation at that time. And Honorable Vice President was the treasurer, I think, of NIRC at that time. I still have that photograph framed at my place. Next time when we'll meet, I'll show you that photograph. So the association goes back to 1998. And Sanjay Agarwal ji, of course, we meet quite often. Jalandhar, Chandigarh, etc. And today I was supposed to be not in Jalandhar but in Chandigarh, because every Friday I go back to Chandigarh. My family is in Chandigarh. So when I was told that Girish Ojha ji, Nanda ji, Agarwal ji, and probably Raj Chawla ji was also supposed to come here, I had no other option but to stay back. And it's indeed my honor to be here. And I am also looking forward to listening to CA Dr. Girish Ojha ji. And I can see at the dais only one person has this initials DR. All others are CA only. So taking you from sir, maybe 3 years hence I will also be in a position to write doctor, because I've also enrolled for PhD here. So sir is always a source of motivation, and I look forward to listening to him as all of you are. And thank you so much once again. I'm not speaking anything on GST because I don't think there is any session of GST scheduled here. But GST is special to me because I see
a lot of professional opportunities for our professional colleagues have risen because of GST. Prior to GST, till 30th of June 2017, I think we could count on fingers the professional colleagues who were practicing Central Excise and Service Tax. But after that, now we see a lot of tax experts from our profession who are handling GST. And thank you so much, the Jalandhar chapter, for having me here. So, इसलिए नंदा जी, CM, JPM भी हमारे छोटे ही थे और कहाँ पहुँचे? आइए वापस आएं. Well, sir, I'll go by cross, और हर जहाँ मैं खत्म करूँगा इस particular topic को, if you have any question, you keep on asking those questions. Late मत करो, बाद में कुछ और. देखिए सबसे पहला जो चेंज आया सेक्शन 2 क्रॉस 22 में सब क्रॉस एफ इसकी हिस्ट्री सुनिए वी हैव अ सेक्शन कॉल्ड 115 QA दैट 115 QA रिलेट्स टू बायबैक ऑफ शेयर एंड बायबैक ऑफ शेयर हैज टू बी डन इन अकॉर्डेंस विद द कंपनीज लॉ 168 सेक्शन बायबैक In 2019 or 18, I remember, buyback was only possible in case of company which are grossly head, unlisted company. Listed mein buyback nahi karte the. Listed mein buyback karte the, lekin 115 QA nahi tha. Buyback hota tha, 115 QA mein toh tax deti hai company 20% plus 12% plus 4%. Us wakar 1038 hota tha. Long term capital gain exempt. उस वक्त क्या होता था लिस्टेड कंपनियां जब बाईबैक करती थी लिस्टेड कंपनी टैक्स नहीं देती थी और वो 1038 में एक्सेप्ट क्योंकि वो बाईबैक ओनली अनलिस्टेड कंपनी का तो कंपनी अब तो कंपनी देती है कंपनी टैक्स नहीं देती थी और वो 1038 में माफ हमने कही लिस्टेड कंपनी वाले मजेदार कोई टैक्स नहीं है बाईबैक हुआ ना कंपनी ने टैक्स दिया ना उन्होंने टैक्स दिया क्योंकि वो लॉन्ग टर्म कैपिटल के एक्सेप्ट था I said, why if this we were to listed company and not to unlisted? So therefore, listed company was 115 QA mein done. Saying that, whenever a company buy back its share according to section 68, the company will have to pay tax at the rate of 20% plus 12% plus 4%. Kyunki ye jo hero hai unko honor karne ka hame mauka mila hai मैंने चित्तल भी सर से जिस दिन रिजल्ट आया तो उन्होंने मुझे बोला कि ये इतना जबरदस्त रिजल्ट कैसे है न्यूज कवरेज कर देते तो मैंने उनको बताया कि जो हमारी सीए है ना बड़े डाउन टू अर्थ फैमिलीज के हैं और मिडिल क्लास फैमिलीज के हैं तो बड़ा मेहनत का काम है तो उन्होंने मुझे बोला कि एक्सपेंडिचर कितना होता है मैं कहा लाख दो लाख में सीए बन जाता उसके बाद अच्छा तो उनका इतना बड़ा ग्रुप है तो आज वो इम्पोर्टेंस समझ के चार्टर्ड अकाउंटेंट तो उन्होंने मुझे बोला मैं इनको स्टूडियो में बुलाना चाहता हूँ तो मैंने रिक्वेस्ट की कि सर हमारा क्लियर होगा अगर आप हमारे प्रोग्राम में आके खुद उनको फैसिलिटेट करो तो उन्होंने दैनिक सवेरा की तरफ से जो आज हमारे रियल हीरो है जिन्होंने एक मंजिल आगे जाना है तो उनके लिए एक फेलिसिटेशन सेरेमनी शीतल विजी ने रखी ब्रांच ने उसमें सिर्फ पार्टिसिपेट किया ठीक है तो ना आई इनवाइट स्टेज पंजाब स्टेट फाइट रेटेड चेस चैंपियनशिप की ओर से अमृतसर डिस्ट्रिक्ट चेस एसोसिएशन के सहयोग से चेस प्रतियोगिता में 120 प्रतिभागियों में से पहले चार खिलाड़ियों को
ट्रॉफी और सर्टिफिकेट दिए गए और भाग लेने वाले खिलाड़ियों को स्मृति चिन्ह देकर सम्मानित किया गया। तो वहीं इस अवसर पर अमृतसर डिस्ट्रिक्ट चेस एसोसिएशन के रोहित शर्मा ने बताया कि इस प्रतियोगिता में पूरे पंजाब के अलग अलग जगहों से 120 के करीब खिलाड़ियों ने भाग लिया। उन्होंने कहा कि सबसे कम उम्र का खिलाड़ी 6 वर्ष का है। वहीं उन्होंने कहा कि आजकल मोबाइल के कारण बच्चों में खेलों के प्रति रुचि कम होती जा रही है। माता पिता को अपने बच्चों का ध्यान मोबाइल से हटाकर इस तरह की खेलों की तरफ लगाना चाहिए। वहीं उन्होंने कहा कि इस चैंपियनशिप में जो पहले 3 स्थानों पर आए हैं उन्हें पंजाब स्टेट की ओर से चेस चैंपियनशिप के लिए भेजा जाएगा। अमृतसर से हलचल के लिए सुनील खोसला की रिपोर्ट। आज अमृतसर डिस्ट्रिक्ट चेस एसोसिएशन वालों पंजाब स्टेट चेस चैंपियनशिप का लास्ट डे सी जिदे विच असी पंजाब दे 4 प्लेयर्स कड्डे ने जो कि अगे नैशनल दे विच पंजाब वालों खेलणगे। मैं पेरेंट्स नूं इह अपील करना चाहवांगा कि चैस की गेम अपने बच्चों नूं जरूर ज्वाइन कराउण, क्योंकि चैस की गेम दे नाल जिथे बच्चे की पेशेंस इंप्रूव होंदी है उथे बच्चा दा डिसीजन मेकिंग प्रोसैस भी फास्ट होंदा है। ते अज दे समें दे विच एक डिसीजन ही ऐसी चीज़ है कि जो लाइफ नूं बहुत ईजी तरह चला सकती है। अगर तुसीं राइट डिसीजन लैंदे हो तो तुहाडी लाइफ ईजी चलेगी, और अगर तुसीं रोंग डिसीजन लैंदे हो तो तुहानूं कई तरह की प्रॉब्लम का सामना करना पड़ेगा। शिवा आश्रम कोट सदीक काला सिंह रोड में साध्वी स्वामी शिवा भारती की अध्यक्षता में गुरु पूर्णिमा व्यास पूजा समारोह का आयोजन किया गया, जिसकी शुरुआत सुबह पूजन व हवन यज्ञ से हुई, जिसके बाद रास बिहारी एंड पार्टी हुशियारपुर वालों ने अपने सत्संग संकीर्तन के माध्यम से सभी भक्तों को निहाल किया, जिसके बाद आए हुए भक्तों ने अपने गुरु साध्वी स्वामी शिवा भारती जी के मस्तक पर तिलक लगाकर पूजा अर्चना की। इस समारोह में दैनिक सवेरा के मुख्य संपादक शीतल विज, विधायक महेंद्र भगत, श्री देवी तलब, मंदिर प्रबंधक कमेटी के महासचिव राजेश विज, आप नेता दीपक वाली, पूर्व पार्षद सुनीता रिंकू ने मुख्य अतिथि के रूप में शामिल होकर मातृ आशीर्वाद प्राप्त किया, जबकि अजय लाली, मनोज नन्ना, राकेश कश्यप, हेमराज कुमार और रमन शर्मा ने भी विशेष रूप से शामिल होकर आशीर्वाद प्राप्त किया। इस दौरान आए हुए सभी गणमान्य व्यक्तियों को साध्वी शिवा भारती, विशाल भारती, राधिका भारती, आनंदी भारती, स्नेहिल भारती, कनु ने सम्मानित किया। इस अवसर पर दर्शना, रजनी, हंसराज, बलबीर, नंदलाल, निर्दोष शर्मा, संजीव शर्मा, सुरेंद्र बब्बी, साबी, अनुज, अभी, रितु, शोभा, सोनम सहित अन्य भक्तजन भी उपस्थित रहे। अंत में विशाल भंडारे का आयोजन भी किया गया। जालंधर से हलचल के लिए कैमरामैन सुदेश भगत की रिपोर्ट। Jai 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 Jai
ਹੋ ਗਈਆਂ ਤੈਨੂੰ ਪਰ ਸੁਹਾਣਾ ਵਾਲਾ ਹੋ ਗਈਆਂ।
हमारा भारत महान है। एक प्रबल भारत माता की आवाज़।
हिंदुस्तान है जो आप इतनी गर्मी में बैठकर ताली बजाकर सत्संग कर रहे हैं, प्रभु प्रेमियों, ये हिंदुस्तान है। और इस गर्मी के लिए मैं क्षमा झूठ जाऊंगी आपसे, पर थोड़े लेट लोग आ रहे हैं धीमे धीमे, और 2 बजे तक तो आप देखना ये सब भर ही जाएगा। बड़ी कृपा है प्रभु की, अपार कृपा, और मेरे ठाकुर जी आपको लंबी उम्र दें और श्रद्धा विश्वास इतना आपका ठोस बना दें कि जो होगा देखा जाएगा। भक्ति का रस लेने के लिए जरूर आपके मन में ये आए के लगन हरि से लगा बैठे, जो होगा तो फिर किस बात की चिंता कर रही हो। हाथ निकाल के पूरा साथ दो मंडली का। और अभी हमारे रसिक जी, राज बिहारी जी आपको भजन सुनाने जा रहे हैं, जो बड़ा ही अच्छा भजन के कहते आवे ना अहंकार चरना चर। ये अहंकार इतनी बड़ी गंदी बीमारी है, पग पग में आपको आता जाता रहता है। थोड़ा सा भी हम काम कर ले तो हम सोचते हैं मैं ना होती ये ना होता, मैं ना होती चा ना बनती, मैं ना होती रोटी ना बनती, मैं ना होती ये ना होता। अरे संसार में तो कई गए और जीव कैसे चले गए, पर देश वैसे ही चलता जा रहा है। अहंकार को मारने की कोशिश कीजिए, कई अहंकार वाला भजन आप सुनो, उसके बाद मैं आपको अपने 10 मिनट कार्यक्रम जरूर सुनाऊंगी। और एक बार दोनों हाथ ऊपर करके बोलिए भारत माता की। मुझने पुण्य स्वामी शिवराम भारती जी जेड़े जिन्हों का शक्तिपीठ देवी थना मंदिर इन्हों अटूट संबंध है, उन्होंने रहनमाई के बड़े धार्मिक सारे प्रोग्रामों स्वामी जी उत्थे आके संगत को आशीर्वाद देते हैं। अज इस शुभ दिन स्वामी जी अवसर का बहुत बनवादी हैं, बुला के स्वामी जी का ठाकुर जी का उन्हें आशीर्वाद दवाया। स्वामी जी अरदास करूँगा कि सारिया संत आशीर्वाद दे, सारिया संत चढ़ती कला च रहन, करना बाली जी को स्वामी जी ने कहा कि बाली जी बोलन गए आश्रम भी ध्यान देंगे, क्योंकि अगों इन्होंने आने वाले समय से मैं बुकाने वाले आना है। स्वामी जी का उस एरिए बहुत प्रभाव है, मैं देखा स्वामी जी का रोपड़ नंगल उधर पास भी स्वामी जी दिया बहुत संतान ने हुशियारपुर बाकी सारे करूँगा
ਉਹ ਦੋ ਸ਼ਬਦ ਸੰਤਾਨ ਅਤੇ ਸਵਾਮੀ ਜੀ ਦੇ ਆਸ਼ੀਰਵਾਦ ਹੈ। ਜੈ ਮਾਤਾ ਦੀ, ਜੈ ਸ਼੍ਰੀ ਅੱਜ ਦੇ ਇਸ ਪਵਿੱਤਰ ਦਿਨ 'ਤੇ, ਪਵਿੱਤਰ ਸਥਾਨ 'ਤੇ, ਪਵਿੱਤਰ ਰੂਹ ਦੀ ਹਾਜ਼ਰੀ 'ਚ ਅਸੀਂ ਸਾਰੇ ਇਕੱਤਰ ਹੋਏ ਹਾਂ। ਇਹ ਸਾਡੇ ਸਾਰਿਆਂ ਲਈ ਬਹੁਤ ਖੁਸ਼ਨੁਮਾ, ਬਹੁਤ ਭਾਗਾਂ ਭਰਿਆ ਮੌਕਾ ਹੈ। ਬਹੁਤ ਚੰਗੇ ਮੌਕੇ ਉਹੀ ਹੁੰਦੇ ਆ ਕਿ ਜਦੋਂ ਆਪਾਂ ਸਾਰੇ ਰਲ ਮਿਲ ਬੈਠਦੇ ਹਾਂ, ਔਰ ਉਸ ਤੋਂ ਵੀ ਚੰਗੇ ਮੌਕੇ ਹੁੰਦੇ ਆ ਜਦੋਂ ਆਪਾਂ ਗੁਰੂ ਦੇ ਚਰਨਾਂ 'ਚ ਬੈਠਦੇ ਹਾਂ, ਗੁਰੂ ਦੇ ਰਹਿਮਤਾਂ 'ਚ ਬੈਠਦੇ ਹਾਂ। ਸਵਾਮੀ ਗੁਰੂ ਕੌਣ ਹੈ ਜਿਹੜਾ ਸਮਾਜ ਦੀਆਂ ਚਿੰਤਾਵਾਂ ਨੂੰ ਆਪਣੇ ਸੀਨੇ ਨਾਲ ਲਾ ਕੇ ਚਿੰਤਾ 'ਚ ਰਵੇ, ਜਿਹੜਾ ਸਮਾਜ ਦੇ ਦੁੱਖ ਨੂੰ ਮਹਿਸੂਸ ਕਰੇ। ਸੋ ਅੱਜ ਦੇ ਇਸ ਮੌਕੇ 'ਤੇ ਇਸ ਸ਼ਹਿਰ ਦੀ ਬਹੁਤ ਮਾਣਯੋਗ ਸ਼ਖਸੀਅਤ, ਦਲੇਰਾਨਾ ਸੁਭਾਅ ਦੇ ਮਾਲਕ, ਖੁੱਲ੍ਹੀ ਸੋਚ ਔਰ ਹਮੇਸ਼ਾ ਹੀ ਆਪਣੇ ਸੰਗੀਆਂ ਨਾਲ, ਸਾਥੀਆਂ ਨਾਲ ਡਟ ਕੇ ਜ਼ਰੂਰਤ ਨਾਲ ਖੜਨ ਵਾਲੇ ਸ਼ੀਤਲ ਬੀਰ ਜੀ, ਸੰਪਾਦਕ ਦਾਨਕ ਸਵੇਰਾ। ਮੈਂ ਇਹ ਕਹਿੰਦਾ ਹੁੰਦਾ ਕਿ ਬੜੇ ਸ਼ਬਦ ਮੈਂ ਜ਼ਿੰਦਗੀ 'ਚ ਪੜ੍ਹੇ ਆ ਕਿ ਦਲੇਰੀ, ਹੌਸਲਾ, ਹਿੰਮਤ, ਜ਼ੁਰਤ, ਅਪਣੱਤ, ਪਿਆਰ, ਮੁਹੱਬਤ, ਖੜਨਾ, ਨਾ ਭਜਣਾ, ਇਹ ਮੈਂ ਸ਼ਬਦ ਪੜ੍ਹੇ ਆ, ਤੁਸੀਂ ਵੀ ਪੜ੍ਹੇ ਆ। ਪਰ ਜੇ ਤੁਸੀਂ ਸਾਕਸ਼ਾਤ ਕਿਸੇ ਇਨਸਾਨ ਦੇ ਰੂਪ 'ਚ ਦੇਖਣੇ ਆ ਤਾਂ ਉਹ ਇਹਨਾਂ ਦੇ ਰੂਪ 'ਚ ਦੇਖਣੇ। ਸਾਰੇ ਸ਼ਬਦ ਸਮੋਹ ਕੇ ਇੱਕ ਵਿਅਕਤੀ ਬਣਦਾ, ਉਸ ਵਿਅਕਤੀ ਦਾ ਨਾਮ ਹੈ ਸ਼ੀਤਲ ਬੀਰ ਜੀ। ਔਰ ਇਸ ਸ਼ਹਿਰ ਦੇ ਵਿੱਚ ਜਿੰਨੀ ਜ਼ੁਰਤ ਨਾਲ ਇਹ ਆਪਣੇ ਦੋਸਤਾਂ ਨਾਲ, ਆਪਣੇ ਸਾਥੀਆਂ ਨਾਲ, ਆਪਣੇ ਨਾਲ ਚੱਲਣ ਵਾਲਿਆਂ ਦੇ ਨਾਲ ਖੜਦੇ ਆ, ਫਿਰ ਇਹਨਾਂ ਨੂੰ ਨਾ ਆਪਣੇ ਧਨ ਦੀ ਪਰਵਾਹ, ਨਾ ਤਨ ਦੀ ਪਰਵਾਹ, ਨਾ ਮਨ ਦੀ ਪਰਵਾਹ, ਇਹ ਜ਼ੁਰਤ ਨਾਲ ਉਹਨਾਂ ਦੇ ਨਾਲ ਖੜਦੇ ਆ। ਪਿੱਛੇ ਹਟਣ ਵਾਲਾ ਇਹਨਾਂ ਦਾ ਸੁਭਾਅ ਨਹੀਂ ਹੈ। ਸੋ ਬਹੁਤ ਮੈਂ ਖੁਸ਼ਕਿਸਮਤ ਆ ਕਿ ਮੈਨੂੰ ਬੜਾ ਲੰਬੇ ਸਮੇਂ ਤੋਂ ਇਹਨਾਂ ਦਾ ਹੱਥ ਮੇਰੇ ਮੋਢਿਆਂ 'ਤੇ ਆ, ਮੇਰੇ ਸਿਰ 'ਤੇ ਆ। ਮੈਂ ਇਹਨਾਂ ਦੀ ਰਹਿਨੁਮਾਈ 'ਚ ਇਸ ਸ਼ਹਿਰ ਦੀਆਂ ਸਮਾਜਿਕ ਸੰਸਥਾਵਾਂ 'ਚ ਵਿਚਰਦਾ, ਔਰ ਸਿਆਸਤ ਦੇ ਵਿੱਚ ਵੀ ਜਿੰਨਾ ਕੁ ਵੀ ਮੈਂ ਜੁੜਿਆ ਉਹ ਸਾਰਾ ਇਹਨਾਂ ਦੇ ਦਿਲਾਂ, ਦਿਸ਼ਾ ਨਿਰਦੇਸ਼ਾਂ, ਇਹਨਾਂ ਨੇ ਮੇਰੀਆਂ ਗਰੰਟੀਆਂ ਭਰੀਆਂ, ਤਦ ਮੇਰੇ 'ਤੇ ਮੇਰੀ ਪਾਰਟੀ ਨੇ ਵਿਸ਼ਵਾਸ ਕੀਤਾ। ਸੋ ਬਾਕੀ ਗੁਰੂ ਜੀ ਬਾਰੇ ਇਹੀ ਆ ਕਿ ਵਿਅਕਤੀ ਸਮਾਜ ਵਿੱਚ ਪੈਦਾ ਹੁੰਦਾ, ਜਿਉਂਦਾ, ਵੱਖ ਵੱਖ ਚੀਜ਼ ਦਾ ਸਿਰਜਦਾ, ਸਿੱਖਦਾ। ਗੁਰੂ ਦਾ ਕੀ ਆ ਕਿ ਗੁਰੂ ਤੁਹਾਡੀ ਸੰਪੂਰਨ ਸ਼ਖਸੀਅਤ ਦਾ ਵਿਸਥਾਰ ਕਰਦਾ, ਵਿਅਕਤੀ ਨੂੰ ਪੂਰਨ ਰੂਪ ਵਿੱਚ ਕਿਹੋ ਜਿਹਾ ਹੋਣਾ ਚਾਹੀਦਾ, ਕੀ ਉਹਦੇ ਅੰਦਰ ਦੁੱਖ ਵੇਲੇ ਦੂਜੇ ਦੇ ਦੁੱਖ ਦੇਖ ਕੇ ਅੰਦਰ ਚੀਜ਼ ਫੁੱਟਦੀ ਆ ਕਿ ਨਹੀਂ ਫੁੱਟਦੀ, ਕੀ ਉਹ ਦੂਜੇ ਦੀ ਖੁਸ਼ੀ ਨੂੰ ਦੇਖ ਕੇ ਖੁਸ਼ ਹੁੰਦਾ ਜਾਂ ਨਹੀਂ ਹੁੰਦਾ, ਕੀ ਉਹ ਸੰਵੇਦਨਸ਼ੀਲ ਹੈ, ਕੀ ਉਹਦਾ ਗੁਆਂਢੀ ਦੇ ਭੁੱਖ ਨਾਲ ਅੱਜ ਰਾਹ ਕਰ ਰਿਹਾ ਤਾਂ ਉਹ ਇਕੱਲਾ ਚਾਰ ਚਾਰ ਰੋਟੀ ਰਾਜੀ ਤਾਂ ਨਹੀਂ ਖਾਂਦਾ। ਇਹ ਜਿਹੜੀ ਸੰਵੇਦਨਸ਼ੀਲਤਾ ਆ ਇਹ ਸਾਡੇ ਅੰਦਰ ਗੁਰੂ ਭਰਦਾ। ਔਰ ਮੈਂ ਸ਼ਿਵਾ ਭਾਰਤੀ ਜੀ ਨਾਲ ਮਿਲਿਆ, ਮੈਂ ਇਹਨਾਂ ਦੇ ਅੰਦਰ ਚੀਜ਼ ਦੇਖੀ, ਇਹਨਾਂ ਨੇ ਇਸ ਆਸ਼ਰਮ ਲਈ ਇੱਕ ਵੀ ਗੱਲ ਨਹੀਂ ਕਹੀ। ਮੇਰੇ ਨਾਲ ਅਮਨ ਅਰੋੜਾ ਜੀ ਆਏ, ਜਿੰਪਾ ਜੀ ਆਏ, ਇੱਕ ਵੀ ਗੱਲ ਇਸ ਆਸ਼ਰਮ ਦੀ ਨਹੀਂ ਕਹੀ। ਇਹਨਾਂ ਨੇ ਇਹੀ ਕਿਹਾ ਕਿ ਸਾਡੀ ਕਲੋਨੀ ਨਸੀਬਰੀ ਪੱਕਾ ਕਰਾ ਦਿਓ, ਸਾਡੀ ਕਲੋਨੀ ਨੂੰ ਆਹ ਕਰਾ ਦਿਓ, ਲਾਈਟਾਂ ਲਵਾ ਦਿਓ, ਸਾਡੇ ਆਹ ਹੈ ਨਹੀਂ, ਆਹ ਹੈ ਨਹੀਂ। ਉੱਥੋਂ ਮੈਨੂੰ ਲੱਗਿਆ ਕਿ ਵਿਅਕਤੀ, ਕੋਈ ਵਿਅਕਤੀ ਸਮਾਜ ਦੇ ਨਾਲ, ਸਮਾਜ ਦੇ ਲੋਕਾਂ ਦੇ ਨਾਲ ਕਿੰਨੀ ਗਹਿਰ ਗੰਭੀਰਤਾ ਨਾਲ ਜੁੜ ਸਕਦਾ, ਉਹਦੇ ਹੀ ਉਦਾਹਰਣ ਨੇ। ਸੋ ਸਵਾਮੀ ਜੀ ਨਿਰਸੰਦੇ ਤੁਹਾਡਾ ਇੱਕ ਕਥਨ ਸੱਚ ਆ, ਜ਼ਰੂਰੀ ਨਹੀਂ ਕਿ ਸਰਕਾਰਾਂ ਜਾਂ ਜਿੱਤਾਂ ਹਾਰਾਂ ਨਾਲ ਇਹ ਕੰਮ ਆਉਂਦੇ ਆ। ਇਹ ਵਿਅਕਤੀ ਦਾ ਫਰਜ਼ ਆ ਕਿ ਆਪਣੇ ਸਮਾਜ ਦਾ ਬਿਹਤਰ
ਵਿਸਥਾਰ ਕਰੇ, ਸਮਾਜ ਦੀ ਬਿਹਤਰੀ ਲਈ ਕੰਮ ਕਰੇ, ਪੋਜ਼ਿਟਿਵ ਇੰਸਟਰਕਸ਼ਨ ਜਿਹੜੀ ਸੋਸਾਇਟੀ ਲਈ, ਉਹਦੇ 'ਚ ਸਿਹਤ, ਸਿੱਖਿਆ, ਸੁਰੱਖਿਆ, ਨਾਲ ਦੀ ਨਾਲ ਇਨਫਰਾਸਟ੍ਰਕਚਰ, ਗਲੀਆਂ ਨਾਲੀਆਂ ਪੱਕੀਆਂ ਕਰੇ, ਤਾਂ ਕਿ ਲੋਕ ਚੰਗਾ ਔਰ ਸਾਫ਼ ਜੀਵਨ ਜਿਹੜਾ ਉਹ ਬਤੀਤ ਕਰ ਸਕਣ। ਸੋ ਨਿਰਸੰਦੇਹ ਜੋ ਵੀ ਅਸੀਂ ਵਾਅਦਾ ਕੀਤਾ ਉਸ ਵਾਅਦੇ 'ਤੇ ਖੜ੍ਹੇ ਹਾਂ ਔਰ ਉਹਨੂੰ ਪੂਰਨ ਰੂਪ 'ਚ ਕਰਾਂਗੇ। ਚਾਹੇ ਮੈਨੂੰ ਇਹਦੇ ਵਿੱਚ ਜਿੱਥੇ ਵੀ ਜੋ ਵੀ ਕੁਛ ਵੀ ਕਹਿਣਾ ਪਿਆ, ਕਰਨਾ ਪਿਆ, ਬਟ ਡੈਫੀਨੇਟਲੀ ਇਹ ਸਾਡਾ ਫਰਜ਼ ਆ ਔਰ ਇਹਨਾਂ ਦਾ ਹੁਕਮ ਆ। ਇਸ ਹੁਕਮ ਦੀ ਤਿੰਨ ਮਿੰਟ ਦਾ ਮੀਟ ਹੋਵੇਗੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਸਵਾਮੀ ਸ਼ਿਵਾ ਭਾਰਤੀ ਜੀ, ਅੱਜ ਦੇ ਇਸ ਗੁਰੂ ਪੂਜਾ ਦਿਵਸ ਦੇ ਉੱਪਰ ਆਏ ਹੋਏ ਸਵਾਮੀ ਜੀ, ਕਸ਼ਯਪ ਜੀ, ਭਜਨ ਮੰਡਲੀ, ਜਿੰਨੇ ਵੀ ਸਾਥੀ ਆਏ ਨੇ ਅੱਜ ਦੇ ਇਸ ਗੁਰੂ ਪੂਜਾ ਦਿਵਸ ਦੇ ਉੱਪਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਹਮਣੇ ਬੈਠੀਆਂ ਮੇਰੀਆਂ ਮਾਤਾਵਾਂ, ਭੈਣਾਂ, ਵੀਰੋ, ਨੌਜਵਾਨ ਸਾਥੀਓ, ਇਹ ਗੱਲ ਠੀਕ ਹੈ, ਗਰਮੀ ਬਹੁਤ ਹੈ, ਤੁਸੀਂ ਕਾਫ਼ੀ ਲੰਬੇ ਸਮੇਂ ਤੋਂ ਉੱਥੇ ਬੈਠੇ ਹੋ। ਅੱਜ ਦਾ ਜੋ ਦਿਵਸ ਹੈ, ਜੋ ਸਵਾਮੀ ਜੀ ਮਨਾ ਰਹੇ ਹਨ, ਇਸ ਇਲਾਕੇ ਨੂੰ ਇਹਨਾਂ ਦੀ ਬਹੁਤ ਦੇਣ ਹੈ। ਬਹੁਤ ਸਮਾਂ ਪਹਿਲੇ ਜਦੋਂ ਇੱਥੇ ਕੁਛ ਨਹੀਂ ਸੁਣਦਾ, ਅਗਰ ਕਿਹਾ ਜਾਏ ਜੰਗਲ ਦੇ ਵਿੱਚ ਮੰਗਲ ਸਵਾਮੀ ਜੀ ਨੇ ਲਗਾਇਆ ਸੀ। ਇਸ ਇਲਾਕੇ ਨੂੰ ਇੱਕ ਧਾਰਮਿਕ ਸੋਚ, ਇੱਕ ਧਾਰਮਿਕ ਸ਼ਕਤੀ ਲੈ ਕੇ ਸਵਾਮੀ ਜੀ ਆਏ ਔਰ ਸਾਰੇ ਇਲਾਕੇ ਨੂੰ ਚਾਰੇ ਪਾਸੇ ਜਿੱਥੇ ਰੌਣਕਾਂ ਲੱਗੀਆਂ ਉੱਥੇ ਸਾਰਿਆਂ ਦੀ ਸੋਚ ਬਦਲੀ। ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਜੋ ਸਵਾਮੀ ਜੀ ਨੇ ਕਿਹਾ ਹੈ, ਗਰਮੀ ਬਹੁਤ ਹੈ, ਗੁਰੂ ਮਹਾਰਾਜ ਨੇ ਚਾਹਿਆ ਤਾਂ ਬਹੁਤ ਜਲਦੀ ਮੈਂ ਸਵਾਮੀ ਜੀ ਨੂੰ ਕਿਹਾ ਹੈ, ਜੇਕਰ ਜਿਹੜੀ ਗ੍ਰਾਂਟ ਦੇਵਾਂਗੇ ਤੁਸੀਂ ਉਹਦੇ ਏ ਸੀ ਲਵਾਉਣੇ ਨੇ, ਕੋਈ ਹੋਰ ਬਿਲਡਿੰਗ ਨਹੀਂ ਬਣਾਉਣੀ। ਪਹਿਲਾਂ ਇਸ ਇਲਾਕੇ 'ਚ ਜੋ ਵੀ ਹਾਲ ਦੇ ਵਿੱਚ ਏ ਸੀ ਲਗਾਵਾਂਗੇ, ਤਾਂ ਕਿ ਜੋ ਭੈਣਾਂ ਵੀਰ ਨੌਜਵਾਨ ਆਏ ਨੇ, ਇੰਨਾ ਵੱਡਾ ਗਰਮੀ ਦਾ ਮੌਸਮ ਇਹਦਾ ਅਗਲੀ ਵਾਰੀ ਦੇਖਣ ਨੂੰ ਨਾ ਮਿਲੇ ਅਤੇ ਨਾ ਹੀ ਮਿਲੇਗਾ। ਸੋ ਮੈਂ ਅੱਜ ਦੇ ਪਵਿੱਤਰ ਦਿਵਸ ਦੇ ਉੱਪਰ, ਕਿਉਂਕਿ ਗੁਰੂ ਪੂਜਾ ਜੋ ਹੈ, ਇਨਸਾਨ ਜ਼ਿੰਦਗੀ ਦੇ ਵਿੱਚ ਸਭ ਕੁਝ ਜੋ ਵੀ ਕੁਛ ਸਿੱਖਦਾ ਹੈ ਕੇਵਲ ਤਾਂ ਕੇਵਲ ਆਪਣੇ ਗੁਰੂ ਮਹਾਰਾਜ ਤੋਂ ਸਿੱਖਦਾ ਹੈ। ਇਸ ਕਰਕੇ ਸਾਨੂੰ ਹਮੇਸ਼ਾ ਆਪਣੇ ਗੁਰੂ ਮਹਾਰਾਜ ਦੇ ਸਤਿਕਾਰ, ਪਿਆਰ, ਉਹਦੀ ਆਗਿਆ ਦਾ ਪਾਲਣ ਕਰਨਾ ਚਾਹੀਦਾ ਹੈ। ਸੋ ਮੈਂ ਇੱਕ ਵਾਰੀ ਫਿਰ ਸਵਾਮੀ ਸ਼ਿਵਾ ਭਾਰਤੀ ਦਾ ਬਹੁਤ ਬਹੁਤ ਧੰਨਵਾਦ ਕਰਨਾ, ਕਿਉਂਕਿ ਮੈਂ ਤੁਹਾਡੀ ਕਿਰਪਾ ਦੇ ਨਾਲ ਤੁਸੀਂ ਸਾਰੀਆਂ ਮਾਤਾਵਾਂ, ਭੈਣਾਂ, ਵੀਰਾਂ ਨੇ ਜੋ ਮੇਰੇ 'ਤੇ ਕਿਰਪਾ ਕੀਤੀ ਹੈ, ਕੁਛ ਸਮਾਂ ਪਹਿਲੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਸੋ ਮੈਂ ਤੁਹਾਨੂੰ ਵਾਅਦਾ ਕਰਦਾ ਹਾਂ, ਬਚਨ ਕਰਦਾ ਹਾਂ, ਤੁਹਾਨੂੰ ਮੈਂ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾਵਾਂਗਾ। ਕਹਿੰਦੇ ਨੇ ਕਿ ਗੁਰੂ ਬਿਨਾਂ ਗੱਤ ਨਹੀਂ ਅਤੇ ਸ਼ਾਹ ਬਿਨਾਂ ਪੱਤ ਨਹੀਂ। ਗੁਰੂ ਵਿਆਸ ਜੀ ਦੇ ਅਪਾਰ ਕਿਰਪਾ ਦੇ ਨਾਲ 21 ਤਰੀਕ ਨੂੰ ਉਹਨਾਂ ਦਾ ਜਨਮ ਦਿਨ ਸੀ, ਤਾਂ ਉਸ ਤੋਂ ਹੀ ਗੁਰੂ ਪੂਰਨਿਮਾ ਬਣੀ ਹੈ। ਅਸੀਂ ਲੋਕ ਆਪਣੇ ਗੁਰੂ ਦੀ ਪੂਜਾ ਕਰਦੇ। ਗੁਰੂ ਬਿਨਾਂ ਗੱਤ ਨਹੀਂ ਅਤੇ ਸ਼ਾਹ ਬਿਨਾਂ ਪੱਤ ਨਹੀਂ, ਇਹ ਲੋਕਾਂ ਨੇ ਅਖੰਡ ਸੁਣਿਆ ਹੋਇਆ। ਇਨਸਾਨ ਜਿੰਨਾ ਮਰਜ਼ੀ ਪਟਕਿਆ ਹੋਵੇ, ਘਰ ਦੇ ਵਿੱਚ ਕਈ ਤਰ੍ਹਾਂ ਦੇ ਕਲੇਸ਼, ਸਮਾਜ ਨੂੰ ਕਈ ਤਰ੍ਹਾਂ ਦੀਆਂ ਹੁੰਦੀਆਂ, ਕਈ ਬਿਮਾਰੀਆਂ ਹੁੰਦੀਆਂ, ਲੇਕਿਨ ਜਦੋਂ ਉਹਦਾ ਮਨ ਭਟਕ ਜਾਂਦਾ ਕੋਈ ਰਸਤਾ ਨਹੀਂ ਲੱਭਦਾ। ਜਿਹੜੇ ਬੰਦੇ ਦਾ ਗੁਰੂ ਨਹੀਂ ਹੈ, ਜਿਹਦੀ ਕੋਈ ਅੱਛੀ ਸੁਸਾਇਟੀ ਨਹੀਂ ਹੈ, ਅਸੀਂ ਬਹੁਤ ਸੁਣਦੇ ਹਾਂ ਕਿ ਉਹਨੇ ਸੁਸਾਈਡ ਕਰ ਲਿਆ, ਉਹਨੇ ਗੜੀ ਦੇ ਸਿਰ ਦੇ ਦਿੱਤਾ। ਕਾਰਨ ਕੀ ਹੁੰਦਾ? ਕਿਸੇ ਨੇ ਪਕੜੀ ਨਹੀਂ, ਬਾਹਰ ਨਹੀਂ ਪਕੜੀ ਕਿਸੇ ਨੇ।
ਜਦੋਂ ਗੁਰੂ ਦੇ ਚਰਨਾਂ ਵਿੱਚ ਉਹਦਾ ਧਿਆਨ ਹੁੰਦਾ ਤੇ ਗੁਰੂ ਮਾਨ ਨੂੰ ਮਾਰਗਦਰਸ਼ਨ ਦਿੰਦਾ। ਮਾਂ ਬੰਗਲਾ ਮੁਖੀ ਧਾਮ ਗੁਲਮੋਹਰ ਸਿਟੀ ਨਜ਼ਦੀਕ ਲੰਮਾ ਪਿੰਡ ਚੌਂਕ ਚਾਲੰਦਰ ਵੀ ਮਾਂ ਬੰਗਲਾ ਮੁਖੀ ਜੋ ਕਿ ਨਿਯਮਿਤ ਸੰਪੂਰਨ ਫਲਦਾਈ ਮਾਸਿਕ ਹਵਨ ਯੁੱਗ ਮੇਂ ਹੁਤੀਆਂ ਡਾਲਕਰ ਮਹਾਮਾਰੀ ਸੇ ਸਭੀ ਕੇ ਲਈ ਮੰਗਲ ਕਾਮਨਾ ਕੀ ਗਈ। ਹਵਨ ਯੱਗ ਕੇ ਉਪਰੰਤ ਪ੍ਰਤੀਕ ਵਰਸ਼ ਕੀ ਭਾਂਤੀ ਮਾਂ ਬੰਗਲਾ ਮੁਖੀ ਜੀ ਕੋ ਸਾਵਨ ਮਾਹ ਕੇ ਉਪਲਕਸ਼ ਮੇਂ 56 ਭੋਗ ਲਗਾਈ ਗਈ। ਇਸ ਮੌਕੇ ਪਰ ਸਿੱਧ ਮਾਂ ਬੰਗਲਾ ਮੁਖੀ ਧਾਮ ਕੇ ਪ੍ਰੇਰਕ ਪ੍ਰਵਕਤਾ ਨਵਜੀਤ ਭਾਰਦਵਾਜ ਨੇ ਅਲੌਕਿਕ ਹਵਨ ਯੱਗ ਮੇਂ ਉਪਸਥਿਤ ਪ੍ਰਭੂ ਭਕਤੋਂ ਕੋ 56 ਭੋਗ ਕੀ ਬਧਾਈ ਦੇਤੇ ਹੋਏ 56 ਭੋਗ ਕੇ ਬਾਰੇ ਮੇਂ ਵਿਸਤਾਰ ਪੂਰਵਕ ਵਿਆਖਿਆਨ ਕਰਤੇ ਹੋਏ ਕਿਹਾ ਕਿ ਜੀਵਨ ਮੇਂ ਹਮੇਂ ਜੋ ਕੁਛ ਮਿਲਾ ਹੈ ਵਾਸਤਵ ਮੇਂ ਵੇ ਹਮਾਰੇ ਕਰਮੋ ਕਾ ਫਲ ਹੈ। ਜਬ ਹਮ ਉਸੇ ਪ੍ਰਭੂ ਕਾ ਦਿਆ ਹੋਇਆ ਪ੍ਰਸਾਦ ਮਾਨ ਕਰ ਗ੍ਰਹਿਣ ਕਰਤੇ ਹੈ ਤੋ ਬਾਤ ਕੁਛ ਔਰ ਹੋਤੀ ਹੈ, ਹਮਾਰਾ ਹਰ ਕਰਮ ਪੂਜਾ ਬਨ ਜਾਤਾ ਹੈ। ਯਹੀ ਬਾਤ ਭੋਜਨ ਕੇ ਸੰਦਰਭ ਮੇਂ ਵੀ ਲਾਗੂ ਹੋ ਸਕਤੀ ਹੈ। ਕੋਈ ਚੀਜ਼ ਜਬ ਹਮ ਖਾਣੇ ਸੇ ਪਹਿਲੇ ਭਗਵਾਨ ਕੋ ਅਰਪਿਤ ਕਰ ਖਾਤੇ ਹੈ ਤੋ ਵਹ ਭੋਜਨ ਵੀ ਪ੍ਰਸਾਦ ਬਨ ਜਾਤਾ ਹੈ। ਇਸ ਮੌਕੇ ਪਰ ਦੈਨਿਕ ਸਵੇਰਾ ਕੇ ਮੁੱਖ ਸੰਪਾਦਕ ਸ਼ੀਤਲ ਵਿਜੋ, ਸ਼੍ਰੀ ਦੇਵੀ ਤਲਾ ਮੰਦਿਰ ਪ੍ਰਬੰਧਕ ਕਮੇਟੀ ਕੇ ਮਹਾਂਸਚਿਵ ਰਾਜੇਸ਼ ਵਿਜ ਨੇ ਉਪਸਥਿਤ ਹੋ ਕਰ ਮਾਥਾ ਟੇਕ ਆਸ਼ੀਰਵਾਦ ਪ੍ਰਾਪਤ ਕੀਆ, ਜਿਨ੍ਹੇ ਧਾਮ ਕੇ ਸੰਸਥਾਪਕ ਏਵਮ ਸੰਚਾਲਕ ਨਵਜੀਤ ਭਾਰਦਵਾਜ ਨੇ ਮਾਂ ਕੀ ਚੁਨਰੀ ਏਵਮ ਪ੍ਰਸਾਦ ਦੇ ਕਰ ਵਿਸ਼ੇਸ਼ ਰੂਪ ਸੇ ਸਨਮਾਨਿਤ ਕੀਆ। ਇਸ ਦੌਰਾਨ ਜੋਤੀ ਚੱਡਾ ਵ ਪਿਊਸ਼ ਚੱਡਾ ਨੇ ਵਿਸ਼ੇਸ਼ ਰੂਪ ਸੇ ਉਪਸਥਿਤ ਹੋ ਕਰ ਮਾਥਾ ਟੇਕ ਆਸ਼ੀਰਵਾਦ ਪ੍ਰਾਪਤ ਕੀਆ ਤੋ ਵਹੀ ਭਗਵਾਨ ਸ਼੍ਰੀ ਕ੍ਰਿਸ਼ਨ ਵ ਰਾਧਾ ਕੀ ਲੀਲਾਓਂ ਕੋ ਦਰਸ਼ਾਤੀ ਸੁੰਦਰ ਝਾਂਕੀਆਂ ਵੀ ਪੇਸ਼ ਕੀ ਗਈ। ਇਸ ਅਵਸਰ ਪਰ ਪੂਨਮ ਪ੍ਰਭਾਕਰ, ਸਰੋਜ ਵਾਲਾ, ਰਜਨੀ, ਪਾਰਥ, ਸੋਨੀਆ, ਨਰੇਸ਼, ਅਮਰਜੀਤ ਸਿੰਘ, ਰਾਕੇਸ਼ ਪ੍ਰਭਾਕਰ, ਵਿਵੇਕ ਅਗਰਵਾਲ, ਸਮੀਰ ਕਪੂਰ, ਅਮਰਿੰਦਰ ਕੁਮਾਰ ਸ਼ਰਮਾ ਸਹਿਤ ਭਾਰੀ ਸੰਖਿਆ ਮੇਂ ਭਕਤਜਨ ਉਪਸਥਿਤ ਰਹੇ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਸੁਰੇਂਦਰ ਬਾਵਾ ਕੀ ਰਿਪੋਰਟ। ਗੁਲਮੋਹਰ ਸਿਟੀ ਨਜ਼ਦੀਕ ਲੰਮਾ ਪਿੰਡ ਚੌਂਕ ਦੇ ਅੱਜ ਮਾਂ ਬਗਲਾ ਮੁਖੀ ਜੀ ਨੂੰ 56 ਭੋਗ ਲੱਗੇ ਹੈ। ਔਰ ਹਰ ਸਾਲ ਜਿਹੜਾ ਜੁਲਾਈ ਮਹੀਨੇ ਦੇ ਆਖਰੀ ਰਵੀਵਾਰ ਨੂੰ ਮਾਸਿਕ ਹਵਨ ਯੱਗ ਹੁੰਦਾ, ਉਸ ਦਿਨ ਸਾਵਨ ਮਹੀਨੇ ਦੇ ਉਪਲਕਸ਼ ਮਹਾਮਾਈ ਨੂੰ 56 ਭੋਗ ਲਗਾਈ ਦੇ ਹੈ। ਔਰ ਅੱਜ ਵੀ ਮਹਾਮਾਈ ਨੂੰ ਕਹਿਣ ਨੂੰ ਤਾਂ 56 ਭੋਗ ਹੁੰਦੇ ਆ, ਪਰ ਹਜ਼ਾਰਾਂ ਹੀ ਭੋਗ ਲੱਗਦੇ ਆ ਔਰ ਜਗਦੰਬਾ ਆਪਣੇ ਬੱਚਿਆਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਦੇ ਆ। ਅੱਜ ਇਸ ਸਮਾਗਮ 'ਚ ਜਿਹੜਾ ਮਹਾਮਾਈ ਨੂੰ 56 ਭੋਗ ਲੱਗੇ ਹੈ, ਸ਼੍ਰੀ ਸ਼ੀਤਲ ਵਿਜ ਜੀ ਜਿਹੜੇ ਕਿ ਪ੍ਰਧਾਨ ਜੀ ਨੇ ਦੇਵੀ ਤਲਾਬ ਮੰਦਿਰ ਦੇ, ਔਰ ਦੈਨਿਕ ਸਵੇਰਾ ਦੇ ਮੁੱਖ ਸੰਪਾਦਕ ਨੇ, ਔਰ ਹਲਚਲ ਜਿਹੜਾ ਚੈਨਲ ਹੈ ਉਹਦੇ ਵੀ ਮੁੱਖ ਕਾਰਜਕਾਰੀ ਐਮ ਡੀ ਨੇ, ਮਾਲਕ ਨੇ ਉਹਦੇ। ਮਹਾਮਾਈ ਆਪਣਾ ਆਸ਼ੀਰਵਾਦ ਇਹਨਾਂ 'ਤੇ ਇੱਦਾਂ ਹੀ ਬਣਾ ਕੇ ਰੱਖੇ।
ਔਰ ਜਿਹੜਾ ਇਹਨਾਂ ਨੇ ਧਰਮ ਦਾ ਧੁੱਜ ਪਕੜਿਆ ਔਰ ਇਹ ਧਰਮ ਦੀ ਸੇਵਾ ਕਰਦੇ ਇੱਦਾਂ ਹੀ ਸੇਵਾ ਕਰਨ। ਔਰ ਮਹਾਮਾਈ ਦਾ ਅੱਜ ਆਸ਼ੀਰਵਾਦ ਲੈਣ ਆਏ ਆ ਵਿਸ਼ੇਸ਼ ਰੂਪ 'ਚ ਸਾਡੀ ਜਗਦੰਬਾ ਦੇ ਚਰਨਾਂ 'ਚ। ਇਹੀ ਬਾਰੰਬਾਰ ਅਰਦਾਸ ਹੈ ਕਿ ਜਗਦੰਬਾ ਇੱਦਾਂ ਹੀ ਧਰਮ ਦੀ ਜਿਹੜੀ ਰੱਖਿਆ ਕਰਦੇ ਆ, ਜਿਹੜਾ ਧਰਮ ਦੀ ਰੱਖਿਆ ਕਰਦਾ ਧਰਮ ਉਹਦੀ ਰੱਖਿਆ ਕਰਦਾ। ਇੱਦੀ ਮਾਂ ਆਪਣੇ ਭਗਤਾਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖੋ ਔਰ ਆਸ਼ੀਰਵਾਦ ਦਿਓ। ਇੱਦਾਂ ਹੀ ਅਸੀਂ ਜਿਹੜਾ ਸਮਾਜ ਦੀ ਸੇਵਾ ਕਰ ਰਹੇ ਹਾਂ, ਨਿਸ਼ੁਲਕ ਹਵਨ ਯੱਗ ਹਰ ਵੀਰਵਾਰ ਨੂੰ ਕਰ ਰਹੇ ਹਾਂ ਔਰ ਹਰ ਸ਼ਨੀਵਾਰ ਕਰ ਰਹੇ ਹਾਂ। ਇੱਦਾਂ ਹੀ ਜਗਦੰਬਾ ਸਾਡੇ 'ਤੇ ਕਿਰਪਾ ਕਰੇ ਔਰ ਅਸੀਂ ਇੱਦਾਂ ਹੀ ਧਰਮ ਦੀ ਸੇਵਾ ਕਰਦੇ ਰਹੀਏ। ਔਰ ਜਿਹੜਾ ਸ਼ੀਤਲ ਵਿੱਚ ਵੀ ਧਰਮ ਦੀ ਇੱਦਾਂ ਹੀ ਸੇਵਾ ਕਰਦੇ ਪਏ ਆ ਔਰ ਇਹਨਾਂ ਨੂੰ ਅਤੁਲਿਤ ਬਲ ਦੇਵੇ ਮਹਾਮਾਈ ਔਰ ਇੱਦਾਂ ਹੀ ਸੇਵਾ ਕਰਨ। ਸ਼੍ਰੀ ਕਾਲਿਕਾ ਧਾਮ ਜੋਤਿਸ਼ ਵਿਦਿਆਲਯ ਮੇਂ ਬ੍ਰਹਮ ਗਿਆਨ ਔਰ ਦੁੱਖ ਨਿਵਾਰਨ ਚੰਡੀ ਮਹਾਯਗਯ ਕਰਵਾਇਆ ਗਿਆ। ਇਸ ਮੌਕੇ ਪਰ ਮਾਂ ਮਹਾਕਾਲਿਕਾ ਦੇਵੇ ਝੂਲਾ ਲਗਾਇਆ ਗਿਆ। ਇਸ ਦੌਰਾਨ ਦੂਰ ਦੂਰ ਸੇ ਸ਼ਰਧਾਲੂ ਪਹੁੰਚੇ ਔਰ ਦੇਵੀ ਮਾਂ ਕੀ ਪੂਜਾ ਕਰ ਹਵਨ ਯਗਯ ਮੇਂ ਭਾਗ ਲਿਆ। ਇਸ ਅਵਸਰ ਪਰ ਧਾਮ ਕੇ ਸੰਸਥਾਪਕ ਪ੍ਰਸਿੱਧ ਜੋਤਿਸ਼ੀ ਇੰਦਰਦੀਪ ਬਬਲੂ ਪੰਡਿਤ ਨੇ ਬਤਾਇਆ ਕਿ ਜੋ ਸ਼ਰਧਾਲੂ ਯਹਾਂ ਸੱਚੀ ਸ਼ਰਧਾ ਕੇ ਸਾਥ ਆਤਾ ਹੈ ਉਸਕੀ ਹਰ ਮਨੋਕਾਮਨਾ ਪੂਰਨ ਹੋਤੀ ਹੈ। ਇਸ ਦੌਰਾਨ ਇੰਦਰਦੇਵ ਬਬਲੂ ਪੰਡਿਤ ਨੇ ਆਏ ਹੋਏ ਮਹਿਮਾਨੋਂ ਕਾ ਸਵਾਗਤ ਕੀਆ। ਇਸ ਮੌਕੇ ਪਰ ਧਾਮ ਕੇ ਮੁੱਖ ਸੇਵਾਦਾਰ ਸੰਜੀਵ ਸ਼ਰਮਾ ਕੁੱਕਨ, ਰੋਹਿਤ ਸ਼ਰਮਾ, ਸੁਮਿਤ ਬਿਨੀ, ਪੰਡਿਤ ਸੰਜੇ, ਪੰਡਿਤ ਪੰਕਜ, ਪੰਡਿਤ ਹਰੀਓਮ, ਪੰਡਿਤ ਸੁਸ਼ੀਲ, ਜੋਤਿਸ਼ੀ ਗੌਰਵ, ਦੀਸਰਾ ਸ਼ਰਮਾ, ਗੱਗੂ ਕੇ ਇਲਾਵਾ ਬੜੀ ਸੰਖਿਆ ਮੇਂ ਮਾਂ ਭਕਤੀਜਨ ਉਪਸਥਿਤ ਰਹੀ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਸੁਰਿੰਦਰ ਬਾਵਾ ਕੀ ਰਿਪੋਰਟ। ਸਾਡਾ ਮਹਾਂਪੁੱਤਰਾਂ ਦਾ ਪਿਆਰ ਜਮਨਾ ਯਾਦ ਕਰੇ, ਉਹ ਸਾਡਾ ਮਹਾਂਪੁੱਤਰਾਂ ਦਾ ਪਿਆਰ ਜਮਨਾ ਯਾਦ ਕਰੇ, ਕੋਈ ਐਸਾ ਕਰ ਉਪਕਾਰ ਲਾਲ ਫਰਿਆਦ ਕਰੇ। ਸਾਡਾ ਮਹਾਂਪੁੱਤਰਾਂ ਦਾ ਪਿਆਰ ਜਮਨਾ ਯਾਦ ਕਰੇ। ਜੈ ਮਾਤਾ ਦੀ। ਮੈਂ ਹਾਂ ਜੀ ਤੁਹਾਡਾ ਆਪਣਾ ਮੁਕੇਸ਼ ਇਨਾਇਤ ਔਰ ਜਲੰਧਰ ਵਾਸੀਆਂ ਵਾਸਤੇ ਇਹ ਬਹੁਤ ਹੀ ਭਾਗਾਂ ਵਾਲੀ ਗੱਲ ਹੈ ਕਿ ਸ਼੍ਰੀ ਕਾਲਕਾ ਧਾਮ ਆਚਾਰੀਆ ਇੰਦਰਦੇਵ ਜੀ, ਸਾਡੇ ਬਬਲੂ ਪੰਡਿਤ ਜੀ, ਕਾਲਕਾ ਧਾਮ ਦੇ ਵਿੱਚ ਇੱਕ ਐਸੀ ਰਹਿਮਤ ਹੋ ਰਹੀ ਹੈ। ਅੱਜ ਦੂਰ ਦੂਰ ਤੋਂ ਬਹੁਤ ਸਾਰੇ ਭਗਤ ਜਨ ਪਹੁੰਚ ਰਹੇ ਹੈ ਔਰ ਸਭ ਦੀਆਂ ਦਿਲ ਦੀਆਂ ਮਨੋਕਾਮਨਾ ਮਾਂ ਕਾਲਕਾ ਜੀ ਦੇ ਦਰਬਾਰ ਦੇ ਵਿੱਚ ਕਾਲਕਾ ਧਾਮ 'ਚ ਪੂਰੀਆਂ ਹੋ ਰਹੀਆਂ। ਸੋ ਮੇਰੀਆਂ ਵੀ ਮਾਂ ਕਾਲਕਾ ਜੀ ਨੇ ਬਹੁਤ ਸੁਣੀਆਂ ਔਰ ਬਹੁਤ ਹਾਲੇ ਸੁਣੀ ਜਾਣੀਆਂ। ਜੈ ਜੈ ਮਾਂ ਕਾਲਕਾ, ਜੀਵੇ ਤੇਰਾ ਬਾਲਕਾ। ਸੋ ਮੈਂ ਸਾਰੇ ਹੀ ਭਗਤਾਂ ਅੱਗੇ ਸੱਚੀ ਗੱਲ ਹੈ ਦਿਲ ਤੋਂ ਕਹਿ ਰਿਹਾ ਕਿ ਇੱਕ ਵਾਰ ਮਾਂ ਕਾਲਕਾ ਧਾਮ ਆਚਾਰੀਆ ਇੰਦਰਦੇਵ ਜੀ ਕਿਸ਼ਨਪੁਰਾ ਮਾਂ ਕਾਲਕਾ ਧਾਮ ਦੇ ਵਿੱਚ ਪਹੁੰਚੋ ਔਰ ਭਗਵਤੀ ਮਾਂ ਦਾ ਆਸ਼ੀਰਵਾਦ ਲਓ ਔਰ ਯੱਗ ਵਿੱਚ ਹਾਜ਼ਰੀ ਲਗਾ ਕੇ ਆਪਣੀ ਜ਼ਿੰਦਗੀ ਸਫਲ ਬਣਾਓ। ਜੈ ਮਾਤਾ ਦੀ, ਜੈ ਮਾਤਾ। ਸ਼ਕਤੀਪੀਠ ਸ਼੍ਰੀ ਦੇਵੀ ਤਲਾਬ ਮੰਦਿਰ ਕੇ ਨਿਰਮਾਣ ਕਾਰਿਓ ਮੇਂ ਅਹਿਮ ਭੂਮਿਕਾ ਨਿਭਾਨੇ ਵਾਲੇ ਸ਼੍ਰੀ ਦੇਵੀ ਤਲਾਬ ਮੰਦਿਰ ਕੇ ਪੂਰਵ ਪ੍ਰਧਾਨ ਏਵਮ
ਫਾਊਂਡਰ ਮੈਂਬਰ ਸਵਰਗੀ ਲਾਲਾ ਬੈਜਨਾਥ ਗੁਪਤਾ ਕੀ 37ਵੀਂ ਤਥਾ ਉਨਕੀ ਧਰਮ ਪਤਨੀ ਸਵਰਗੀ ਸਰਲਾ ਗੁਪਤਾ ਕੀ 12ਵੀਂ ਬਰਸੀ ਪਰ ਸ਼੍ਰੀ ਦੇਵੀ ਤਲਾ ਮੰਦਿਰ ਪਰਿਸਰ ਮੇਂ ਸ਼੍ਰੀ ਦੇਵੀ ਤਲਾ ਮੰਦਿਰ ਪ੍ਰਬੰਧਕ ਕਮੇਟੀ ਕੀ ਵਰਿਸ਼ਠ ਉਪ ਪ੍ਰਧਾਨ ਲਲਿਤ ਗੁਪਤਾ ਕੇ ਪਰਿਵਾਰ ਕੀ ਤਰਫ ਸੇ ਖੀਰ ਔਰ ਮਾਲਪੂਏ ਕਾ ਵਿਸ਼ਾਲ ਲੰਗਰ ਲਗਾਇਆ ਗਿਆ। ਇਸ ਲੰਗਰ ਕਾ ਸ਼ੁਭਾਰੰਭ ਦੈਨਿਕ ਸਵੇਰਾ ਕੇ ਮੁੱਖ ਸੰਪਾਦਕ ਸ਼ੀਤਲ ਵਿੱਚ ਔਰ ਮੰਦਿਰ ਕਮੇਟੀ ਕੇ ਵਰਿਸ਼ਠ ਉਪ ਪ੍ਰਧਾਨ ਲਲਿਤ ਗੁਪਤਾ ਕੇ ਕਰ ਕਮਲੋ ਦੁਆਰਾ ਕੀਆ ਗਿਆ। ਇਸ ਮੌਕੇ ਪਰ ਅਮਿਤਾ ਗੁਪਤਾ, ਅਭਿਨਵ ਗੁਪਤਾ, ਸ਼ੀਨਾ ਗੁਪਤਾ, ਮਾਧਵ ਗੁਪਤਾ, ਆਧਿਆ ਗੁਪਤਾ, ਨੂਪੁਰ ਗੁਪਤਾ, ਜਤਿੰਦਰ ਅਗਰਵਾਲ, ਬਾਬਾ ਅਗਰਵਾਲ, ਪ੍ਰਮੋਦ ਅਗਰਵਾਲ, ਮਾਸਟਰ ਹਰੀਚੰਦ, ਸ਼ਿਵ ਸਹਿਗਲ, ਕਪਿਲ ਸਹਿਗਲ ਸਹਿਤ ਅਨਯ ਮਾਂ ਭਕਤੀਜਨ ਵੀ ਉਪਸਥਿਤ ਰਹੇ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਸੁਦੇਸ਼ ਭਗਤ ਕੀ ਰਿਪੋਰਟ। सिद्ध शक्तिपीठ श्री देवी तला मंदिर के प्रजा पिता ब्रह्म कुमारी ईश्वरीय विश्वविद्यालय की ओर से एक प्रदर्शनी का आयोजन किया गया, जिसमें सुखदेव भाई, जनकराज भाई, सुरेंद्र भाई ने कहा कि वर्तमान समय में चारों ओर अत्याचार, भ्रष्टाचार, असत्य, अहिंसा और अश्लीलता का बोलबाला है। अधर्म अपनी चरम सीमा पर है और पाप का घड़ा भर चुका है। हर मनुष्य दुखी और अशांत है। जब भी अधर्म बढ़ता है तो परमात्मा को इस धरती पर आना ही पड़ता है, इसलिए परमात्मा आ चुके हैं। इस दौरान दैनिक सवेरा के मुख्य संपादक एवं श्री देवी तला मंदिर प्रबंधक कमेटी के अध्यक्ष शीतल विज ने विशेष रूप से शिरकत की। इस अवसर पर सुनीता बहन, रूप कुमार, अजीत भाई, जगजीत भाई, सागर भाई, राम कुमार, अनिता माता सहित सभी सदस्यगण उपस्थित रहे। जालंधर से हलचल के लिए कैमरामैन सुदेश भगत के साथ संदीप शर्मा की रिपोर्ट। सिद्ध शक्तिपीठ श्री देवी तलाब मंदिर के पावन दरबार में साप्ताहिक भजन संध्या का आयोजन किया गया, जिसमें भजन गायक पंकज ठाकुर जालंधर वालों ने गणेश वंदना को गाकर इस भजन संध्या की शुरुआत की, जिसके बाद भजन गायक ने मां की सुंदर भेंटों का गुणगान कर उपस्थित भक्तों को झूमने पर विवश कर दिया। इस दौरान दैनिक सवेरा के मुख्य संपादक एवं श्री देवी तलाब मंदिर प्रबंधक कमेटी के अध्यक्ष शीतल विज ने विशेष रूप से उपस्थित होकर माथा टेक आशीर्वाद प्राप्त किया। इस मौके पर श्री देवी तलाब मंदिर प्रबंधक कमेटी के कोषाध्यक्ष पविंदर बैल, अवतार गब्बी, साधु राम कालिया, सेवादार मास्टर हरिचंद, शिव सहगल, कपिल सहगल ने गायक पंकज ठाकुर जालंधर वालों को समृद्धि चिन्ह देकर सम्मानित किया। जालंधर से हलचल के लिए कैमरामैन सुदेश भगत के साथ संदीप शर्मा की रिपोर्ट।
शक्तिपीठ श्री देवी तलाब मंदिर के पावन प्रांगण में स्थित ट्रस्ट महाकाली मंदिर में साप्ताहिक भजन संध्या का आयोजन किया गया, जिसमें भजन गायिका शाइना चौहान ने गणेश वंदना को गाकर इस भजन संध्या की शुरुआत की। इस मौके पर मंदिर कमेटी के सदस्य योगेश्वर शर्मा, अशोक सोपती, नरेंद्र सहजपाल, चंदन मोहन ढिंगरा ने भजन गायिका शाइना चौहान को माँ की चुनरी देकर सम्मानित किया। इस अवसर पर अशोक शीतल, संजीव साहनी, सोहन लाल, किरण कुमार, राजेंद्र मदान, यशपाल, गोवर्धन गोहंदी, नरेंद्र शर्मा सहित असंख्य भक्तजन भी उपस्थित रहे।
जालंधर से हलचल के लिए कैमरामैन सुदेश भगत के साथ संदीप शर्मा की रिपोर्ट। अंत में हलचल की गतिविधियों पर एक नजर फिर से। फिरोजपुर पुलिस ने नाकाबंदी के दौरान चार लोगों को किया काबू, तीन पिस्तौल, जिंदा कारतूस व एक कार की बरामद। पीरा की बस्ती पूरन सिंह वाली में दो पक्षों में हुई विवाद के दौरान
तेजधार हथियार सहित जमकर चली ईट पत्थर, दोनों पक्षों के 5 लोग हुए घायल। अमृतसर की माल मंडी इलाके के गुरु सिंह बहादुर नगर में चोरों ने एक फैक्ट्री को बनाया निशाना। 4,29,000 रुपयों की नकदी व सोने का सामान चोरी कर हुए फरार। इसके साथ ही अब तक की गतिविधियां समाप्त होती हैं और ताजा जानकारी के लिए देखते रहिए हलचल।